ਤੇ ਨਜ਼ਰ ਹਾ ਹਾ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਖਬਰ ਤੇ ਨਜ਼ਰ ਹਰਜਿੰਦਰ ਵਾਲੀਆ ਸ਼ੋ ਵਿੱਚ ਤੁਹਾਡਾ ਸਵਾਗਤ। ਪਹਿਲਾਂ ਦੱਸੋ, ਅੱਜ ਦੀਆਂ ਖਬਰਾਂ ਦੇ ਵਿੱਚ ਆਪਾਂ ਜੋ ਕੱਲ ਬਾਬਾ ਨਾਨਕ ਦਾ ਪ੍ਰਕਾਸ਼ ਪੁਰਬ ਮਨਾਇਆ ਦੀ ਗੱਲ ਕਰਾਂਗੇ। ਹਰਿਆਣਾ ਪੰਜਾਬ ਦਾ ਵਿਵਾਦ ਲਗਾਤਾਰ ਵੱਧ ਰਿਹਾ ਹੈ। ਹੁਣ ਤਾਂ ਨੈਬ ਸਿੰਘ ਸੈਣੀ ਵੀ ਆ ਗਏ ਤੇ ਆਮ ਆਦਮੀ ਪਾਰਟੀ ਨੇ ਵੀ ਸਟੈਂਡ ਲੈ ਲਿਆ, ਇਹ ਵੀ ਗੱਲ ਕਰਾਂਗੇ। ਇੱਕ ਮਾੜੀ ਖਬਰ ਸਵੇਰੇ ਸਵੇਰੇ ਆਈ ਹੈ, ਰਾਤ ਦੀ ਖਬਰ ਹੈ। ਝਾਂਸੀ ਮੈਡੀਕਲ ਕਾਲਜ ਦੇ ਵਿੱਚ, ਲਕਸ਼ਮੀ ਬਾਈ ਮੈਡੀਕਲ ਕਾਲਜ ਝਾਂਸੀ ਯੂਪੀ ਦੇ ਵਿੱਚ ਅੱਗ ਲੱਗੀ ਹੈ ਬੱਚਿਆਂ ਦੇ ਵਾਰਡ ਨੂੰ। ਇੱਕ ਇਹੋ ਜਿਹੀ ਘਟਨਾ ਪਟਿਆਲੇ 'ਚ ਵਾਪਰੀ ਸੀ ਇੱਕ ਵਾਰ। ਸੋ 10 ਬੱਚੇ ਵਿਚਾਰੇ ਚੱਲ ਬਸੇ ਨੇ, ਨਵ ਜੰਮੇ ਬੱਚੇ, ਇਹ ਵੀ ਗੱਲ ਕਰਨੀ ਹੈ। ਜਗਜੀਤ ਸਿੰਘ ਡੱਲੇਵਾਲ ਦੀ ਗੱਲ ਵੀ ਕਰਾਂਗੇ। ਕਹਿੰਦੇ 26 ਤਰੀਕ ਤੋਂ ਮਰਨ ਵਰਤ ਤੇ ਬੈਠ ਜਾਣਾ ਹੈ ਤੇ ਉਹਨਾਂ ਚਿਰੇ ਲੜੀ ਜਾਰੀ ਰਹਿਣੀ ਹੈ, ਜੇ ਮੈਂ ਮਰ ਗਿਆ ਤਾਂ ਅਗਲਾ ਬੈਠੂਗਾ। ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕਹੀ ਹੈ। ਦੇਖਦੇ ਹਾਂ, ਜ਼ਿਮਨੀ ਚੋਣਾਂ ਦੀ ਵੀ ਗੱਲ ਕਰਨੀ ਬਣਦੀ ਹੈ। ਬਸ ਦਿਨ ਥੋੜੇ ਜਿਹੇ ਰਹਿ ਗਏ, 20 ਨੂੰ ਤਾਂ ਵੋਟਾਂ ਨੇ ਤੇ ਪ੍ਰਦੂਸ਼ਣ ਅੱਗੇ ਨਾਲੋਂ ਥੋੜਾ ਘਟਿਆ ਪਰ ਹੈ। ਕੱਲ ਮਾੜਾ ਮੋਟਾ ਸੂਰਜ ਦੇਵਤਾ ਨੇ ਦਰਸ਼ਨ ਦਿੱਤੇ ਸੀ, ਇਹ ਵੀ ਗੱਲ ਕਰਾਂਗੇ। ਠੰਡ ਵਧੀ ਹੈ। ਪੰਜਾਬ ਦੇ 233 ਸਕੂਲ ਜਿਹੜੇ ਨੇ ਉਹ PM ਸ਼੍ਰੀ ਦੇ ਅੰਡਰ ਆ ਗਏ ਨੇ ਤੇ ਉਹ ਵੀ ਗੱਲ ਕਰਾਂਗੇ। BA 2 ਸਾਲ ਚ ਹੋ ਜਾ ਕਰੂ ਹੁਣ, ਜਿਹੜਾ ਕੋਈ ਹੁਸ਼ਿਆਰ ਬੱਚਾ ਹੈ ਉਹਦੀ, ਇਹ ਕਿਹਾ UGC ਦੇ ਚੇਅਰਮੈਨ ਨੇ। ਦੇਖਦੇ ਹਾਂ ਕੀ ਕਿਹਾ। ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ 104 ਸਾਲ ਦੀ ਹੋ ਗਈ ਹੈ, ਸਥਾਪਨਾ ਦਿਵਸ ਕੱਲ ਮਨਾਇਆ ਗਿਆ। ਹੋਰ ਬਹੁਤ ਸਾਰੀਆਂ ਖਬਰਾਂ ਨੇ ਤੇ ਉੱਥੇ ਆਪਾਂ ਜਿੰਨਾ ਕੁ ਵਕਤ ਮਿਲਿਆ ਗੱਲਬਾਤ ਕਰਦੇ ਰਹਾਂਗੇ। ਹੁਣ ਆਪਾਂ ਗੱਲ ਕਰੀਏ ਜੋ ਬਾਬਾ ਨਾਨਕ ਦਾ ਕੱਲ ਪ੍ਰਕਾਸ਼ ਪੁਰਬ 555 ਮਨਾਇਆ ਗਿਆ, ਸਾਰੀ ਦੁਨੀਆਂ ਦੇ ਵਿੱਚ ਮਨਾਇਆ ਗਿਆ। ਔਰ ਮੈਂ ਦੇਖ ਰਿਹਾ ਸੀ ਨਨਕਾਣਾ ਸਾਹਿਬ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਨਗਰ ਕੀਰਤਨ, ਗਿਣਤੀ ਚ ਵੱਡਾ ਮੀਨ ਗਿਣਤੀ ਦੇ ਵਿੱਚ, ਔਰ 1.5 ਕਿਲੋਮੀਟਰ ਲੰਬਾ ਜਿਹੜਾ ਗਲੀਚਾ, ਮੈਂ ਪਹਿਲਾਂ ਵੀ ਦੱਸਿਆ ਸੀ ਇੱਕ ਬੰਦੇ ਨੇ ਸੇਵਾ ਕੀਤੀ ਹੈ ਉਹਦੀ। ਸੋ ਬਹੁਤ ਸ਼ਰਧਾ ਨਾਲ, ਉਤਸ਼ਾਹ ਨਾਲ ਮਨਾਇਆ ਗਿਆ ਹਰ ਇੱਕ ਥਾਂ ਤੇ। ਹਰਿਮੰਦਰ ਸਾਹਿਬ ਚ ਵੀ ਲੱਖਾਂ ਲੋਕ ਉੱਥੇ ਪਹੁੰਚੇ ਨੇ ਤੇ ਕੱਲ ਸੁਲਤਾਨਪੁਰ ਦੇ ਵਿੱਚ ਹਰ ਥਾਂ ਜਿਹੜਾ ਵੀ ਗੁਰੂ ਘਰ ਹੈ ਉਹਨੇ ਆਪਣੇ ਆਪਣੇ ਹਿਸਾਬ ਨਾਲ ਇਹ ਮਨਾਇਆ, ਲੰਗਰ ਲਾਏ ਗਏ, ਇਸ ਤਰ੍ਹਾਂ ਦੀ ਗੱਲ ਹੋਈ ਹੈ। ਔਰ ਜਿਹੜੇ ਸਿਆਸੀ ਲੀਡਰ ਨੇ ਪਹੁੰਚੇ ਵੀ ਨੇ, ਵਧਾਈਆਂ ਵੀ ਦਿੱਤੀਆਂ ਨੇ। ਮਾਨ ਸਾਹਿਬ ਵੀ ਪਹੁੰਚੇ ਪਾਸੇ 6ਵੀਂ ਜਿਹੜਾ ਰਣਜੀਤ ਐਵਨਿਊ ਅੰਮ੍ਰਿਤਸਰ ਦੇ ਵਿੱਚ ਹੈ ਉੱਥੇ ਗਏ। ਕੇਜਰੀਵਾਲ ਸਾਹਿਬ ਦਿੱਲੀ ਦੇ ਵਿੱਚ ਵੀ ਪੀਲਾ ਪਟਕਾ ਬਣ ਕੇ ਮੱਥਾ ਟੇਕ ਰਹੇ ਸੀ। ਔਰ ਜਿਹੜਾ ਹੈ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਹਰ ਥਾਂ ਤੇ ਇਹ ਮਨਾਇਆ ਗਿਆ। ਔਰ ਇਸ ਤਰੀਕੇ ਨਾਲ ਇੱਕ ਹੋਰ ਵੀ ਗੱਲ ਹੋਈ, ਇੱਕ ਨਰੋਲ ਸੇਵਾ ਸੰਸਥਾ ਹੈ ਉਹਨਾਂ ਨੇ 250 ਕਿਲੋ ਗੋਲਡਨ ਸਟੀਲ ਦੀ ਇੱਕ ਪਾਲਕੀ ਬਣਾਈ ਸੀ, ਉਹ ਪਾਲਕੀ ਸਾਹਿਬ ਨੂੰ ਜਿਹੜਾ ਹੈ ਭੇਜਿਆ ਬਾਘਾ ਬਾਰਡਰ ਰਾਹੀਂ ਪਾਕਿਸਤਾਨ ਦੇ ਵਿੱਚ। ਸੋ ਇਹ ਗੱਲ ਕੋਈ ਨਵੀਂ ਨੀ, ਮੈਂ ਜੇ 2005 ਜਾਂ 2006 ਦੀ ਗੱਲ ਹੈ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਹੁੰਦੀ ਸੀ ਉਦੋਂ ਪਰਮਜੀਤ ਸਿੰਘ ਸਰਨਾ ਇਹ ਵੀ ਲੈ ਕੇ ਗਏ ਸੀ, ਗੋਲਡਨ ਸੋਨੇ ਦੀ ਪਾਲਕੀ ਜਿਹੜੀ ਬਣਾ ਕੇ ਲੈ ਕੇ ਗਏ ਸੀ। ਕਿਸਮ ਦਾ ਨਗਰ ਕੀਰਤਨੀ ਇੱਥੋਂ ਗਿਆ ਸੀ ਉੱਥੇ, ਔਰ ਮੈਂ ਗਿਆ ਸੀ ਉਹਦੇ ਚ ਤੇ ਦੇਖਿਆ ਉੱਥੇ ਤੇ। ਹਾਲਾਂਕਿ ਇਹ ਵੀ ਗੱਲ ਆਈ ਕਿ ਉਹਦੀ ਸਾਈਜ਼ ਵੱਡਾ ਸੀ, ਉਹ ਨਨਕਾਣਾ ਸਾਹਿਬ
ਦਰਬਾਰ ਸਾਹਿਬ ਚ ਨਹੀਂ ਆ ਸਕੇ, ਉਹ ਸਾਈਡ ਤੇ ਰੱਖੀ ਹੋਈ ਹੈ। ਤੇ ਇਹ ਇਸ ਤਰ੍ਹਾਂ ਦਾ ਲਗਾਤਾਰ ਕੋਸ਼ਿਸ਼ਾਂ ਜਿਹੜਾ ਇਹਦੀ ਸ਼ਰਧਾ ਹੁੰਦੀਆਂ ਕਰਦੇ ਨੇ। ਆ ਤਸਵੀਰ ਚ ਤੁਸੀਂ ਦੇਖ ਰਹੇ ਹੋ ਕਿ ਦੀਪਮਾਲਾ ਕੀਤੀ ਗਈ, ਪਰ ਬਹੁਤ ਸਾਰੇ ਲੋਕ ਸਮਝਾਉਣ ਦੇ ਬਾਵਜੂਦ ਬਾਬੇ ਨਾਨਕ ਦੀਆਂ ਸਿੱਖਿਆਵਾਂ ਦੇ ਵੀ ਉਲਟ ਚੱਲਦੇ ਨੇ। ਕੱਲ ਦੇਰ ਰਾਤ ਤੱਕ ਪਟਾਕਿਆਂ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਚਲੋ ਮਨਾਓ ਖੁਸ਼ੀ, ਪਰ ਬਾਬੇ ਨੇ ਕਦੇ ਵੀ ਨਹੀਂ ਕਿਹਾ, ਨਾ ਹੀ ਉਦੋਂ ਇਸ ਤਰ੍ਹਾਂ ਦੀ ਖੁਸ਼ੀ ਆਤਿਸ਼ਬਾਜ਼ੀ ਨਾਲ ਬਣਾਈ ਗਈ ਸੀ। ਇਹ ਰਿਵਾਜ਼ ਬੰਦ ਕਰੀਏ, ਨਹੀਂ ਤਾਂ ਫਿਰ ਆ ਜੋ ਕੁਛ ਅੱਜ ਕੱਲ ਅਸੀਂ ਝੇਲ ਰਹੇ ਹਾਂ, ਹੋਰ ਇਹਦੀ ਹਾਲਤ ਜਿਹੜੀ ਹੈ ਖਰਾਬ ਹੋਏਗੀ ਸਾਡੀ। ਖੈਰ, ਚੀਫ ਜਸਟਿਸ ਰਾਜੀਵ ਖੰਨਾ ਵੀ ਕੱਲ ਪਹੁੰਚੇ ਸੀ, ਉਹਨਾਂ ਨੇ ਵੀ ਦਰਬਾਰ ਸਾਹਿਬ ਚ ਵੀ ਮੱਥਾ ਟੇਕਿਆ, ਦੁਰਗਿਆਣਾ ਮੰਦਿਰ ਵੀ ਗਏ, ਔਰ ਉਹਨਾਂ ਨੇ ਜਿਹੜੇ ਅਟਾਰੀ ਸਰਹੱਦ ਤੇ ਵੀ ਗਏ, ਰੀਟਰੇਟ ਸੈਰਾਮਨੀ ਵੀ ਦੇਖੀ, ਦੁਰਗਿਆਣਾ ਮੰਦਿਰ ਵੀ ਗਏ। ਸੋ ਕੱਲ ਇਸ ਕਿਸਮ ਦੀਆਂ ਜਿਹੜੀਆਂ ਕਾਰਵਾਈਆਂ ਤੋਂ ਬਾਅਦ ਹੁਣ ਆਪਾਂ ਖਬਰਾਂ ਵੱਲ ਨੂੰ ਵਧੀਏ। ਜਿਹੜੀਆਂ ਇਹ ਜਾਣਕਾਰੀ ਹੈ, ਖਬਰ ਉਹ ਹੁੰਦੀ ਹੈ ਜਿਹੜੀ ਕੋਈ ਇੰਪੈਕਟ ਛੱਡੇ, ਇਹ ਇੱਕ ਜਾਣਕਾਰੀ ਹੁੰਦੀ ਹੈ। ਖਬਰ ਦੇ ਵਿੱਚ ਥੋੜਾ ਜਿਹਾ ਫਰਕ ਹੁੰਦਾ, ਹੁੰਦੀ ਇਹ ਵੀ ਹੈ ਜੋ ਵੀ ਕੋਈ ਨਵੀਂ ਚੀਜ਼ ਹੈ ਉਹ ਨਿਊਜ਼ ਹੈ, ਇਹਦਾ ਮਤਲਬ ਵੀ ਐਨੀਥਿੰਗ ਨਿਊ ਇਜ਼ ਨਿਊਜ਼। ਤੇ ਇਹ ਵੀ ਨਵੀਂ ਹੈ ਵੀ ਸੰਜੀਵ ਖੰਨਾ ਅੰਮ੍ਰਿਤਸਰ ਦੇ ਨੇ ਉੱਥੇ ਮੱਥਾ ਟੇਕਣ ਗਏ, ਜਾਣਕਾਰੀ ਮਿਲ ਗਈ ਹੈ। ਹੁਣ ਜੋ ਖਬਰ ਨੇ ਇੰਪੈਕਟ ਪਾਉਣਾ ਉਹਦੀ ਗੱਲ ਹੈ, ਇੰਪੈਕਟ ਪੰਜਾਬ ਤੇ ਵੀ ਪਾਉਣਾ, ਹਰਿਆਣਾ ਤੇ ਪਾਉਣਾ ਹੈ, ਪੰਜਾਬ ਤੇ ਹਰਿਆਣਾ ਦੇ ਲੋਕਾਂ ਦੇ ਸੰਬੰਧਾਂ ਤੇ ਵੀ ਪਾਉਣਾ ਹੈ। ਉਹ ਹੈ ਜੋ ਇੱਕ ਨਵਾਂ ਰੇੜਕਾ ਸ਼ੁਰੂ ਕਰ ਦਿੱਤਾ ਗਿਆ, ਜਿਹਦੀ ਕੋਈ ਲੱਗਦਾ ਨਹੀਂ ਕਿ ਲੋੜ ਸੀ, ਘੱਟੋ ਘੱਟ ਇਸ ਸਮੇਂ ਜਦੋਂ ਕਿਸੇ ਪਾਸੇ ਇਲੈਕਸ਼ਨ ਨਹੀਂ। ਆਮ ਤੌਰ ਤੇ ਇਹ ਇੱਕ ਦੋ ਮੁੱਦੇ ਨੇ, ਇਹ ਪੋਲੀਟੀਕਲ ਪਾਰਟੀਆਂ ਆਪਦੇ ਬੈਗ ਚ ਬੰਦ ਕਰਕੇ ਰੱਖ ਲੈਂਦੀਆਂ ਨੇ, ਜਦੋਂ ਇਲੈਕਸ਼ਨ ਹੁੰਦੀ ਹੈ ਤੇ ਉਦੋਂ ਫਿਰ ਇਹ ਬਾਹਰ ਕੱਢਦੇ ਨੇ। ਇੱਕ ਤਾਂ ਚੰਡੀਗੜ੍ਹ ਦਾ ਮੁੱਦਾ ਤੇ ਦੂਜਾ ਪਾਣੀਆਂ ਦਾ ਮੁੱਦਾ, ਜਾਂ ਪੰਜਾਬੀ ਬੋਲਦੇ ਇਲਾਕਿਆਂ ਜਾਂ ਹਿੰਦੀ ਬੋਲਦੇ ਇਲਾਕਿਆਂ ਦਾ ਮੁੱਦਾ। ਇਹ ਸਮਝ ਨਹੀਂ ਆਈ ਵੀ ਇਸ ਬਾਰੇ ਮੁੱਦਾ ਪਹਿਲਾਂ ਕਿਵੇਂ ਬਾਹਰ ਆ ਗਿਆ। ਕਹਿੰਦੇ ਜੀ ਹਰਿਆਣਾ ਨੂੰ ਜਿਹੜੀ ਹੈ ਤੁਸੀਂ 10 ਏਕੜ ਜਗ੍ਹਾ ਦੇ ਦਿਓ, ਚੰਡੀਗੜ੍ਹ ਦੇ ਵਿੱਚ ਬਣਾ ਲਓ ਤੁਸੀਂ ਆਪਣੀ ਰਾਜਧਾਨੀ। ਇਹ ਸੱਚਮੁੱਚ ਹੀ ਜਜ਼ਬਾਤ ਨਾਲ ਜੁੜਿਆ ਮੁੱਦਾ ਹੈ, ਕਿਉਂਕਿ ਇਹ ਤੋਂ ਸਪਸ਼ਟ ਹੁੰਦਾ ਹੈ ਪੰਜਾਬ ਲਈ ਬਣਾਇਆ ਗਿਆ ਸੀ ਚੰਡੀਗੜ੍ਹ, ਪੰਜਾਬ ਚੰਡੀਗੜ੍ਹ ਦਾ, ਚੰਡੀਗੜ੍ਹ ਦੇ ਪਿੰਡਾਂ ਤੇ 58 ਪਿੰਡਾਂ ਦੇ 21,000 ਲੋਕਾਂ ਨੂੰ ਉਜਾੜਿਆ ਗਿਆ ਸੀ। ਤੇ ਉਹਨਾਂ ਦੇ ਉੱਥੇ 1950 ਦੇ ਵਿੱਚ ਇਹ ਬਣਨਾ ਸ਼ੁਰੂ ਹੋਇਆ, 1960 ਚ ਬਣਿਆ। ਇਹ ਹਿਸਟੋਰੀਕਲ ਫੈਕਟ ਨੇ, ਇਹਨਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਨਕਾਰ ਤਾਂ ਇਸ ਗੱਲ ਤੋਂ ਵੀ ਨਹੀਂ ਕੀਤਾ ਜਾ ਸਕਦਾ ਕਿ ਰਾਜੀਵ ਲੌਂਗੋਵਾਲ ਸਮਝੌਤੇ ਚ ਕਿਹਾ ਸੀ ਕਿ 26 ਜਨਵਰੀ 1986 ਤੱਕ ਇਹ ਟਰਾਂਸਫਰ ਹੋ ਜਾਣੀ ਹੈ। ਲਗਭਗ ਸਾਰੀਆਂ ਤਿਆਰੀਆਂ ਵੀ ਹੋ ਗਈਆਂ ਸੀ ਟਰਾਂਸਫਰ ਕਰਨ ਦੀਆਂ। ਇਹੀ ਤਾਂ ਧੋਖੇ ਨੇ ਸਰਕਾਰਾਂ ਦੇ, ਸਰਕਾਰਾਂ ਕੋਈ ਹੋਣ ਕੇਂਦਰ ਦੇ ਵਿੱਚ, ਸਾਰੀਆਂ ਤਿਆਰੀਆਂ ਹੋ ਗਈਆਂ ਸੀ, ਇੱਥੋਂ ਤੱਕ ਦੇ ਕਾਰਡ ਵੀ ਛਪ ਗਏ ਸੀ, ਔਰ ਜਿਹੜੇ ਵਿਧਾਨ ਸਭਾ ਦਾ ਵਿਸ਼ੇਸ਼ ਅਜਲਾਸ ਬੁਲਾਉਣ ਦੀ ਗੱਲ ਵੀ ਹੋ ਗਈ ਸੀ, ਮੁੱਕਰ ਗਈ ਸਰਕਾਰ, ਨਹੀਂ ਟਰਾਂਸਫਰ ਕੀਤਾ, ਹਾਲੇ ਤੱਕ ਰੇੜਕਾ ਬਣਿਆ ਹੋਇਆ। ਹੁਣ ਉਹ ਰੇੜਕੇ ਨੂੰ ਹੋਰ ਕਮਜ਼ੋਰ ਇਸ ਕਰਕੇ ਕਰਨਾ ਕਿ ਚੰਡੀਗੜ੍ਹ ਦੇ ਵਿੱਚ ਹਰਿਆਣਾ ਕਹਿੰਦੇ ਅਸੀਂ ਬਣਾਉਣਾ। ਤੇ ਕੱਲ ਨੈਬ ਸਿੰਘ ਸੈਣੀ ਸਾਹਿਬ ਮੁੱਖ ਮੰਤਰੀ ਕਹਿੰਦੇ ਇਹ ਗੱਲ ਕੀ ਹੈ, ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਨੇ ਭਗਵੰਤ ਮਾਨ ਸਾਹਿਬ ਜਾਂ ਇਹਨਾਂ ਦੀ ਸਰਕਾਰ। ਅਸਲ ਦੇ ਵਿੱਚ ਫਸਲ ਤਾਂ ਖਰੀਦ ਨਹੀਂ ਸਕੇ ਚੰਗੀ ਤਰ੍ਹਾਂ, ਇਹ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੇ ਨੇ। ਮੈਨੂੰ ਲੱਗਦਾ ਇੱਥੇ ਨੈਬ ਸਿੰਘ ਸੈਣੀ ਠੀਕ ਨਹੀਂ ਕਹਿ ਰਹੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਫਸਲ ਨਾਲੇ ਦਾ ਕੋਈ ਜਾਂ ਨਾਲੇ ਮਾਨ ਸਾਹਿਬ ਤਾਂ ਇਹ ਗੱਲ ਹੀ ਨਹੀਂ ਕਰ ਰਹੇ ਸੀ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸਾਨੂੰ ਵੀ ਜਗ੍ਹਾ ਦੇ ਦਿਓ, ਰੌਲਾ ਤਾਂ ਇੱਥੇ ਹੀ ਪਿਆ, ਕਮਜ਼ੋਰ ਤਾਂ ਇੱਥੋਂ ਹੋਇਆ ਸੀ, ਇਹ ਹੁਲੜ ਦਾ ਗੱਲ ਹੀ ਨਹੀਂ। ਗੱਲ ਤਾਂ ਉਦੋਂ ਹੋਈ ਜਦੋਂ 22 ਦੇ ਵਿੱਚ ਜਿਹੜੇ ਕੱਲ ਹਰਪਾਲ ਸਿੰਘ ਚੀਮਾ ਪੰਜਾਬ ਦੇ ਵਿੱਤ ਮੰਤਰੀ ਵਫ਼ਦ ਲੈ ਕੇ ਮਿਲੇ ਨੇ ਗਵਰਨਰ ਪੰਜਾਬ ਦੇ ਜਿਹੜੇ ਐਡਮਿਨਿਸਟ੍ਰੇਟਰ ਨੇ ਚੰਡੀਗੜ੍ਹ ਦੇ, ਉਹਨਾਂ ਨੂੰ ਕਿ ਇਹ ਤੁਸੀਂ ਕੀ ਕਰ ਰਹੇ ਹੋ ਚੰਡੀਗੜ੍ਹ
ਦੇ ਵਿੱਚ ਜੇ ਤੁਸੀਂ ਹਰਿਆਣੇ ਨੂੰ ਕਿਵੇਂ ਦੇ ਸਕਦੇ ਹੋ, ਕਿਉਂਕਿ ਚੰਡੀਗੜ੍ਹ ਤਾਂ ਪੰਜਾਬ ਦਾ ਹੈ। ਇਹ ਗੱਲ ਵੈਸੇ ਉਦੋਂ ਉਠਾਉਂਦੇ ਜਦੋਂ ਹਰਿਆਣਾ ਨੇ ਨਾਰਥ ਜਨਰਲ ਕਾਨਫਰੰਸ ਦੇ ਵਿੱਚ ਉਠਾਈ ਸੀ। ਉਸ ਮੀਟਿੰਗ ਦੇ ਵਿੱਚ ਹਰਪਾਲ ਚੀਮਾ ਮੌਜੂਦ ਸੀ ਤੇ ਉਦੋਂ ਨਹੀਂ, ਤੇ ਨਾਲ ਦੀ ਨਾਲ ਮਾਨ ਸਾਹਿਬ ਨੇ ਕਹਿਤਾ ਸੀ ਕਿ ਸਾਨੂੰ ਵੀ ਦੇ ਦਿਓ ਫਿਰ। ਤੋ ਮਤਲਬ ਚੰਡੀਗੜ੍ਹ ਚ ਜਗ੍ਹਾ ਤੁਸੀਂ ਮੰਗ ਰਹੇ ਹੋ, ਕੋਈ ਚੰਡੀਗੜ੍ਹ ਸਾਡਾ ਨਹੀਂ, ਉਹ ਕੇਂਦਰ ਦਾ ਹੈ, ਡਿਊਟੀ ਹੋਈ ਆ ਉਹ, ਜਿਵੇਂ ਹਰਿਆਣੇ ਵਾਲੇ ਕਹਿੰਦੇ ਨੇ। ਤੋ ਕੱਲ ਮਿਲ ਕੇ ਆਏ ਨੇ ਉੱਥੇ ਤੇ ਇਹਨਾਂ ਨੇ ਵੀ, ਆਮ ਆਦਮੀ ਪਾਰਟੀ ਨੇ ਵੀ, ਹੁਣ ਉਧਰੋਂ ਨਾਇਬ ਸਿੰਘ ਸੈਣੀ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ, ਉਧਰ ਸੁਧਾਰ ਲਹਿਰਾ ਵੀ ਕੱਲ ਗਏ ਸੀ, ਪ੍ਰੇਮ ਸਿੰਘ ਚੰਦੂ ਮਾਜਰਾ ਸੀ, ਪਰਮਿੰਦਰ ਸਿੰਘ ਢੀਂਡਸਾ ਸੀ, ਗੁਰਪ੍ਰਤਾਪ ਸਿੰਘ ਬਡਾਲਾ, ਗਗਨਜੀਤ ਬਰਨਾਲਾ, ਪਰਮਜੀਤ ਕੌਰ ਲਾਂਡਰਾ, ਸਭ ਉੱਥੇ ਕੱਲ ਇਹ ਵੀ ਜਾ ਕੇ ਆਏ ਨੇ। ਕਹਿੰਦੇ ਪੰਜਾਬ ਦਾ ਮਸਲਾ ਕਿਵੇਂ, ਇੱਕ ਤਾਂ ਇਹ ਹੈ ਕਿ ਪੰਜਾਬ ਦੇ ਜਜ਼ਬਾਤਾਂ ਨਾਲ ਜੁੜਿਆ ਹੋਇਆ। ਹੁਣ ਤੱਕ ਤਾਂ ਬਿਆਨਬਾਜ਼ੀ ਕਰਦੇ ਸੀ ਨਾ, ਜਿਹੜੇ ਹੁਣ ਲੋਕ ਬਿਆਨਬਾਜ਼ੀ ਹੀ ਕਰਨਗੇ ਪੋਲੀਟੀਕਲ ਬੰਦੇ, ਤੇ ਉਹ ਗੱਲ ਬਣਨੀ ਨੀ। ਪਰ ਮੈਂ ਦੇਖ ਰਿਹਾ ਹਲੇ ਵੀ ਕੋਈ ਇਹ ਨਹੀਂ ਹੈ, ਸਿਰਫ ਮੰਗ ਪੱਤਰ ਰਾਜਪਾਲ ਨੂੰ ਦੇਤੇ, ਜਾਂ ਮਤਲਬ ਕਹਿਤਾ ਜੀ ਅਸੀਂ ਇੱਕ ਇੰਚ, ਜਿਵੇਂ ਕੱਲ ਮਾਨਸ ਦਾ ਆ ਕੇ ਚੀਮਾ ਸਾਹਿਬ ਕਹਿੰਦੇ ਇੱਕ ਇੰਚ ਨੀ ਅਸੀਂ ਦੇਣੀ ਜਗ੍ਹਾ। ਇਹ ਜਿਹੜੇ ਪੋਲੀਟੀਕਲ ਬਿਆਨਬਾਜ਼ੀ ਹੁੰਦੀ ਹੈ ਤਾਂ ਕੋਈ ਮਤਲਬ ਮੈਨੂੰ ਲੱਗਦਾ ਨੀ ਕਿ, ਜਾਂ ਜੀ ਜੇ ਇੱਕ ਪਾਣੀ ਜਿਹੜਾ ਜੇ ਸਾਡਾ ਗਿਆ ਤਾਂ ਅਸੀਂ ਖੂਨ ਦੇ ਦਾਂਗੇ, ਇਹੋ ਜਿਹੀਆਂ ਗੱਲਾਂ ਜਜ਼ਬਾਤੀ ਹੁੰਦੀਆਂ ਨੇ। ਮਸਲਾ ਤਾਂ ਇਹ ਹੈ ਵੀ ਇਹਨੂੰ ਸੁਲਝਾਉਣ ਲਈ ਕੀ ਗੱਲ ਹੈ। ਜਿਵੇਂ ਅਨਿਲ ਵਿੱਚ ਉਧਰੋਂ ਇਕੱਲੇ ਨਾਇਬ ਸਿੰਘ ਸੈਣੀ ਨੀ, ਹਰਿਆਣੇ ਵਾਲੇ ਸਾਰੇ ਲੱਗੇ ਹੋਏ ਨੇ। ਭੁਪਿੰਦਰ ਸਿੰਘ ਹੁੰਡਾ, ਸਾਡਾ ਹੱਕ ਹੈ, 40-60-40 ਦੀ ਰਿਸ਼ਵਤ, 40% ਸਾਡਾ, ਨਾਇਬ ਸਿੰਘ ਸਾਰੀ ਦਾ ਕਹਿੰਦੇ, 5% ਹਿਮਾਚਲ ਦਾ ਵੀ ਹੈ। ਉਹਦੇ ਅਗਰ ਇਹ ਕਹਿੰਦੇ ਵੀ ਮਸਲਾ ਤਾਂ ਉਦੋਂ ਹੱਲ ਹੋਊਗਾ ਜਦੋਂ ਤੁਸੀਂ ਪਾਣੀ ਦਿਓਗੇ, 40% ਦਾ ਸਾਡਾ ਜਿਹੜੇ ਹਿੰਦੀ ਬੋਲਦੇ ਇਲਾਕੇ ਨੇ ਉਹ ਦੇ ਦਿਓ, ਤੇ ਤੁਸੀਂ ਅਸੀਂ ਚੰਡੀਗੜ੍ਹ ਦੇ ਦਾਂਗੇ। ਜਿਹਨੀ ਰੇੜਕਾ ਤਾਂ ਹੁਣ ਵੱਡਾ ਪੈ ਗਿਆ, ਇਹਦੀ ਲੋੜ ਨੀ ਸੀ, ਜਿਹੜੀ ਮੈਂ ਸਮਝਦਾ ਲੋਕਾਂ ਚ ਇਹ ਨਫ਼ਰਤ ਪੈਦਾ ਨਹੀਂ ਕਰਨੀ ਚਾਹੀਦੀ ਸੀ। ਇਹ ਇਸ ਦਾ ਮਸਲਾ ਹੱਲ ਕੇਂਦਰ ਨੂੰ ਕਰਨਾ ਚਾਹੀਦਾ, ਤੇ ਪੰਜਾਬੀਆਂ ਦੇ ਮਨਾਂ ਚ ਇਹ ਗੱਲ ਨਹੀਂ ਜਾਣੀ ਚਾਹੀਦੀ ਕਿ ਉਹਨਾਂ ਨਾਲ ਹਰ ਗੱਲ ਤੇ ਧੱਕਾ ਹੋ ਰਿਹਾ, ਤੇ ਹੋ ਕੀ ਰਿਹਾ ਹੁਣ, ਕਰਨਾ ਕੀ ਚਾਹੀਦਾ। ਮਸਲਾ ਤਾਂ ਇਹ ਹੈ, ਆਹ ਜਿਹੜੇ ਬਿਆਨਬਾਜ਼ੀ ਵੀ ਕਰੀ, ਚਲੋ ਚਲੋ ਕੌਣ ਰੋਕਦਾ ਤੁਹਾਨੂੰ, ਇਹਦੇ ਸਿਆਸੀ ਤੌਰ ਤੇ ਜਿਹੜਾ ਬੰਦਾ ਉੱਠਦਾ ਬਿਆਨ ਦੇ ਜਾਂਦਾ ਜੀ, ਉਹ ਚ ਕੀ ਜ਼ੋਰ ਲੱਗਦਾ ਜਾ ਕੇ ਕਿਸੇ ਪੱਤਰਕਾਰ ਨੂੰ ਕਹਿਣਾ। ਹਰੇਕ ਨੇ ਕੋਈ ਨਾ ਕੋਈ ਪੱਤਰਕਾਰ ਨਾਲ ਗੱਲ ਕੀਤੀ ਹੁੰਦੀ ਹੈ, ਜਿਹੜੀ ਪੱਤਰਕਾਰ ਕੀਤਾ ਹੁੰਦਾ ਐ ਕਹਿ ਲਈਏ। ਜਿਵੇਂ ਆਪਾਂ ਨਾ, ਮੈਂ ਇੱਕ ਥਾਂ ਤੇ ਗਿਆ, ਉੱਥੇ ਬੰਦੇ ਜਿਹੜੇ ਗੱਲਾਂ ਕਰਨ, ਹਾਂ ਵੀ ਹਲਵਾਈ ਕਰ ਲਿਆ ਜੀ, ਫੋਟੋਗ੍ਰਾਫਰ ਕਰ ਲਿਆ ਜੀ, ਇੱਕ ਥਾਂ ਤੇ ਫਿਰ ਇਹ ਬੋਲੇ, ਲਿਸਟ ਚ ਪੜ੍ਹਦੇ ਪੜ੍ਹਦੇ ਕਹਿੰਦੇ ਪੱਤਰਕਾਰ ਕਰ ਲਏ, ਤੇ ਪੱਤਰਕਾਰ ਕਰੇ ਹੁੰਦੇ ਨੇ ਕਈਆਂ ਦੇ, ਤੇ ਉਹ ਫਿਰ ਆਪਦੀ ਉਹਦਾ ਬਿਆਨਬਾਜ਼ੀ ਲਾ ਦਿੰਦੇ ਨੇ, ਚਲੋ ਦੂਜੇ ਦਿਨ ਉਹ ਫੋਟੋ ਦੇਖ ਕੇ ਖੁਸ਼ ਹੁੰਦਾ। ਇਹ ਗੱਲ ਨਾਲ ਕੁਛ ਨੀ ਹੋਣਾ, ਗੱਲ ਤਾਂ ਇਹ ਹੈ ਕਿ ਜੇ ਕਰਨਾ ਹੈ ਤਾਂ ਪਹਿਲਾਂ ਤਾਂ ਸਰ ਪਹਿਲਾ ਸਟੈਪ ਤਾਂ ਇਹ ਹੈ ਕਿ ਸਾਰੇ ਸਾਂਸਦ ਪੰਜਾਬ ਦੇ ਇਕੱਠੇ ਹੋਣ, ਤੇ ਇਕੱਠੇ ਹੋ ਕੇ ਉਹ ਰਾਸ਼ਟਰਪਤੀ ਕੋਲ ਜਾਣ, ਨਾਲ ਲੈਣ ਜਿਹੜੇ ਸਭ ਤੋਂ ਪਹਿਲਾਂ ਆਹ ਦਾ ਨਾਰਾ ਮਾਰਨ ਦੀ ਗੱਲ ਕਰਦੇ ਨੇ ਸੁਨੀਲ ਜਾਖੜ, ਤੇ ਆਪ ਵਾਲੇ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਤੇ ਤਿੰਨ ਜਿਹੜੇ ਇਹਨਾਂ ਦੇ ਲੋਕ ਸਭਾ ਦੇ ਨੇ, ਬਾਕੀ ਕਾਂਗਰਸ ਇਕੱਠੇ ਹੋ ਜਾਣ ਇਸ ਮਾਂ ਵਿੱਚ, ਪੰਜਾਬ ਦੇ ਸਾਰੇ ਹਿੱਤੈਸ਼ੀ ਕਰਨ ਗੱਲ। ਆਲ ਪਾਰਟੀ ਮੀਟਿੰਗ ਬੁਲਾਉਣ, ਆਲ ਪਾਰਟੀ ਮੀਟਿੰਗ ਬੁਲਾ ਕੇ ਉਹ ਇਸ ਮਸਲੇ ਤੇ ਗੱਲ ਕਰਨ, ਸਲਾਹ ਲੈਣ ਸਭ ਦੀ। ਔਰ ਦੂਜੇ ਪਾਸੇ ਜੇ ਨਹੀਂ ਕਰਦੇ ਤਾਂ ਇਹ ਗੱਲ ਆਪੋਜੀਸ਼ਨ ਦੇ ਲੀਡਰ ਕਰ ਸਕਦੇ ਨੇ, ਬਾਜਵਾ ਸਾਹਿਬ ਕਰਨ, ਬਾਜਵਾ ਸਾਹਿਬ ਬੁਲਾ ਲੈਣ, ਜੇ ਕੋਈ ਨਹੀਂ ਆਉਂਦਾ ਪੰਜਾਬ ਦੇ ਇਸ਼ੂ ਤੇ ਆਪੀ ਐਕਸਪੋਜ਼ ਹੋਊ, ਅਸੀਂ ਬੈਠੇ ਹਾਂ ਐਕਸਪੋਜ਼ ਕਰਨ ਨੂੰ, ਪ੍ਰੈਸ ਦੇ ਵਿੱਚ ਵੀ ਉਹ ਬੰਦਾ ਨਹੀਂ ਆਇਆ, ਇਹ ਵੀ ਡਰਾਮੇਬਾਜ਼ੀ ਕਰ ਰਹੇ ਸੀ। ਸੋ ਪੰਜਾਬ ਦੇ ਹਿੱਤਾਂ ਦੇ ਲਈ ਜੇ ਕਿਸੇ ਨੇ ਸੱਚਮੁੱਚ ਹੀ ਕਰਨਾ, ਹਾਂ ਹੁਣ ਜਿਵੇਂ ਅਕਾਲੀ ਦਲ ਵਾਲੇ ਕਹਿੰਦੇ ਨੇ ਅਸੀਂ ਸੜਕਾਂ ਤੇ ਜਾਵਾਂਗੇ, ਵੈਸੇ
ਜੇ ਅਕਾਲੀ ਦਲ ਜਿਹੜਾ ਪੁਰਾਣਾ ਅਕਾਲੀ ਦਲ ਜੇ ਕਦੇ ਇਹਨਾਂ ਨੇ ਕੋਈ ਮੰਗ ਮਨਾਈ ਚਾਹੇ ਪੰਜਾਬੀ ਸੂਬੇ ਦੀ ਮਨਾਈ ਉਹ ਸੜਕਾਂ ਕਰਕੇ ਮਨਾਈ, ਜੇ ਸੜਕਾਂ ਤੇ ਗਏ ਤਾਂ ਸੰਸਦ ਚ ਮਸਲਾ ਗੂੰਜਿਆ, ਤੇ ਮੈਨੂੰ ਨੀ ਲੱਗਦਾ ਕਿ ਉਹ ਹਲੇ ਪੋਜੀਸ਼ਨ ਹੈ। ਚਲੋ ਕਹਿਣ ਚ ਤਾਂ ਕੋਈ ਹਰਜ ਨੀ, ਜਿਵੇਂ ਸਰਬਜੀਤ ਸਿੰਘ ਝਿੰਜਰ ਨੇ ਕਿਹਾ ਕਹਿਣ ਚ ਕੋਈ ਹਰਜ ਨਹੀਂ, ਪਰ ਉਹ ਜਿਹੜੀ ਅਮਿਤ ਸ਼ਾਹ ਕੋਲ ਸਾਰੀ ਰਿਪੋਰਟ ਹੈ ਕੌਣ ਸੜਕ ਤੇ ਜਾ ਕੇ ਪ੍ਰੈਸ਼ਰ ਪਾ ਸਕਦਾ ਕੌਣ ਵੈਸੇ ਪਾ ਸਕਦਾ, ਵੈਸੇ ਹੀ ਸਰਕਾਰ ਨੂੰ ਚਾਹੀਦਾ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਨਾਲ ਇਹ ਨਾ ਕਹੋ ਕਿ ਸਰੀਰ ਜਾ ਕੱਢੇ ਤਾਂ ਵੈਸੇ ਹੀ ਅਸਤੀਫਾ ਦਿੱਤਾ ਹੋਇਆ, ਬਾਕੀ ਬੰਦੇ ਕਿਉਂ ਚੁੱਪ ਬੈਠੇ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਇਕੱਠੇ ਹੋ ਕੇ ਗੱਲ ਕਰ ਲਈ। ਜਿਹਦਾ ਰਵਨੀਤ ਬਿੱਟੂ ਵਾਂਗੂ ਨਹੀਂ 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 ਕੋਈ ਜ਼ਮੀਨ ਨਹੀਂ ਦਿੱਤੀ, ਅੱਛਾ ਜਦੋਂ ਦਿੱਤੀ ਉਹਦਾ ਰੌਲਾ ਪਾਉਣਾ, ਜਾਓ ਤੁਸੀਂ ਗੱਲ ਕਰੋ ਸਾਰੀ। ਇਸ ਨੂੰ ਇਕੱਠੇ ਹੋ ਕੇ ਐਫਰਟ ਕਰਨ ਦੀ ਲੋੜ ਹੈ ਔਰ ਕਾਨੂੰਨੀ ਤੌਰ ਤੇ ਵੀ, ਜਦੋਂ ਕਿ ਪੱਖ ਚ ਇਹ ਸਾਰਾ ਮਸਲਾ ਚੰਡੀਗੜ੍ਹ ਦਾ, ਜੇ ਚੰਡੀਗੜ੍ਹ ਦਾ ਮਸਲਾ ਪੱਖ ਚ ਆਉਂਦਾ ਤਾਂ ਫਿਰ ਹਰਿਆਣਾ ਦੀ ਜ਼ਮੀਨ ਉੱਥੇ ਨਹੀਂ ਦਿੱਤੀ ਜਾ ਸਕਦੀ। ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਆਮ ਕਹਿ ਦਿੰਦੇ ਹਾਂ ਜੀ ਜਿਹੜਾ ਰੱਬ ਹੈ ਉਹ ਦੇਖਦਾ ਸਭ ਕੁਛ, ਉਹ ਜਿਹੜਾ ਜਿਹੜਾ ਪਾਪ ਕਰਦਾ ਉਹਨੂੰ ਉਸਦਾ ਇੱਥੇ ਹੀ ਇਸ ਧਰਤੀ ਤੇ ਹਿਸਾਬ ਮਿਲ ਜਾਂਦਾ। ਬੜੀਆਂ ਗੱਲਾਂ ਆਮ ਤੌਰ ਤੇ ਆ ਜਿਹੜੇ ਸੰਤ ਸਾਧ ਜੇ ਬੈਠੇ ਨੇ ਵੈਸੇ ਤਾਂ ਉਹਨਾਂ ਦੇ ਡੇਰੇ ਚੱਲੀ ਜਾਂਦੇ ਨੇ, ਆਉਂਦਾ ਜਾਂਦਾ ਉਹਨੂੰ ਬਹੁਤ ਵਾਰ ਕੱਖ ਨਹੀਂ ਹੁੰਦਾ, ਪਰ ਲੋਕ ਇੱਥੇ ਇਸ ਧਰਤੀ ਤੇ ਜਿਹੜਾ ਵੀ ਆਇਆ ਜੋ ਮਰਜ਼ੀ ਕਰੇ ਉਹਨੂੰ ਇਹੋ ਜਿਹੇ ਬੰਦੇ ਮਿਲ ਜਾਂਦੇ ਨੇ ਪਿੱਛੇ। ਖੈਰ ਅੱਜ ਆਪਣਾ ਮੌਕਾ ਇਹ ਨਹੀਂ ਹੈ ਪਖੰਡੀਆਂ ਦਾ, ਨਹੀਂ ਅੱਜ ਤਾਂ ਇਹ ਹੈ ਕਿ ਜੋ ਕੁਛ ਵਾਰ ਵਾਰ ਵਾਪਰਦਾ ਉਹ ਕਦੋਂ ਰੁਕੂਗਾ। ਜਦੋਂ ਵੀ ਕਿਤੇ ਅੱਗ ਲੱਗਦੀ ਹੈ ਸ਼ਾਰਟ ਸਰਕਟ ਨਾਲ ਲੱਗ ਗਈ, ਚਾਹੇ ਕਿਸੇ ਕੋਚਿੰਗ ਸੈਂਟਰ ਚ ਲੱਗ ਜੇ ਚਾਹੇ ਕਿਸੇ ਹਸਪਤਾਲ ਚ ਲੱਗ ਜੇ। ਆ ਹੁਣ ਝਾਂਸੀ ਦਾ ਇੱਥੇ ਹੈ ਮਹਾਰਾਣੀ ਲਕਸ਼ਮੀ ਬਾਈ ਮੈਡੀਕਲ ਕਾਲਜ, ਯੂਪੀ ਦੇ ਵਿੱਚ ਝਾਂਸੀ ਦੇ ਵਿੱਚ ਇਹ ਕਾਲਜ ਹੈ। ਉੱਥੇ ਜਿਹੜਾ ਮੈਡੀਕਲ ਕਾਲਜ ਹੈ ਉਹਦੇ ਚ ਬੱਚਿਆਂ ਦਾ ਵਾਰਡ ਹੁੰਦਾ ਹੈ, ਬੱਚਿਆਂ ਦੇ ਵਾਰਡ ਦੇ ਵਿੱਚ ਜਿੱਥੇ ਨਵ ਜੰਮੇ ਬੱਚੇ ਰੱਖੇ ਜਾਂਦੇ ਨੇ ਉੱਥੇ ਅੱਗ ਲੱਗੀ ਹੈ, ਤੇ ਉੱਥੇ 10 ਬੱਚੇ ਵਿਚਾਰੇ ਚਲੇ ਗਏ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਬਾਕੀ ਖਿੜਕੀ ਤੋੜਨੀ ਪਈ, ਖਿੜਕੀ ਤੋੜ ਕੇ ਚਲੋ ਇਹ 20 ਜਿੰਨੇ ਕੁ ਬਚਾਏ ਗਏ, 37 ਬੱਚੇ ਬਚਾ ਲਏ, ਹਾਲੇ ਕੁਛ ਜ਼ਖਮੀ ਜੋ ਬਚ ਜਾਣ ਚੰਗੀ ਗੱਲ ਹੈ, ਅਰਦਾਸ ਕਰੀਏ, ਤੇ ਉਹ ਬਚਾਇਆ ਉੱਥੇ। ਤੇ ਹੁਣ ਉਦੋਂ ਬਾਅਦ ਤਾਂ ਜੀ ਪ੍ਰਧਾਨ ਮੰਤਰੀ ਨੇ ਜੀ ਉਹ ਇਹ ਸਾਰਾ ਕੁਛ ਲਿਖਿਆ ਪਿਆ ਹੁੰਦਾ ਇਹਨਾਂ ਦੀ ਟੀਮ ਕੋਲ, ਉਹ ਹਮਦਰਦੀ ਪ੍ਰਗਟਾਈ ਜਾਂ ਜੋਗੀ ਮੁੱਖ ਮੰਤਰੀ ਸਾਹਿਬ ਨੇ ਸੰਗਿਆਨ ਲਿਆ, ਉਹ ਸਾਰੀਆਂ ਗੱਲਾਂ ਲੈ ਲਿਆ ਸੰਗਿਆਨ। ਸੰਗਿਆਨ ਤਾਂ ਉਹ ਹੁੰਦਾ ਕਿ ਦੁਬਾਰਾ ਜੇ ਤਾਂ ਦੁਬਾਰਾ ਨਾ ਦੇਸ਼ ਚ ਵਾਪਰੇ ਫਿਰ ਤਾਂ ਆਪਾਂ ਕਰੀਏ, ਸਾਰਾ ਕੁਛ ਦੁਬਾਰਾ ਵਾਪਰੀ ਜਾਂਦਾ। ਜਦੋਂ ਖਬਰ ਆਉਂਦੀ ਉਦੋਂ ਰੌਲਾ ਰੱਪਾ ਅਸੀਂ ਪਾ ਕੇ ਬੰਦ ਹੋਏ, ਮੀਡੀਆ ਵੀ ਕਦੇ ਦਿਨ ਤੋਂ ਵੱਧ ਨਹੀਂ, ਖਬਰਾਂ ਦਾ ਫਲੋ ਹੀ ਇੰਨਾ, ਕੱਲ ਨੂੰ ਕਿਸੇ ਨੇ ਨੀ ਪੁੱਛਣਾ ਇਸ ਖਬਰ ਨੂੰ। ਤੇ ਜਿਹਨਾਂ ਦੇ ਬੱਚੇ ਗਏ ਉਹ ਵਿਚਾਰੇ ਦੇਖਣਗੇ ਵੀ ਆਹ ਕੀ ਹੋ ਗਿਆ ਸਾਡੇ ਨਾਲ, ਕੀ ਵਾਪਰ ਗਿਆ। ਉਹ ਉਹਨਾਂ ਨੇ ਕਿਹਾ ਜੀ ਕਿ 5-5 ਲੱਖ ਰੁਪਏ, ਹੁਣ 5 ਲੱਖ ਰੁਪਏ ਬੱਚੇ ਦੀ ਕੀਮਤ ਦੇ ਰਹੀ ਹੈ ਸਰਕਾਰ, ਇਹ ਹੈ ਬੱਚਾ ਬਾਰਡ। ਕਹਿੰਦੇ ਜੀ ਜਾਂਚ ਕਰਾਵਾਂਗੇ, ਮੁੱਢਲੀ ਜਾਂਚ ਚ ਪਤਾ ਲੱਗਾ ਸ਼ਾਰਟ ਸਰਕਟ ਹੈ, ਕੁਛ ਵੀ ਹੈ, ਇਹ ਬਹੁਤ ਮਾੜੀ ਖਬਰ ਹੈ। ਉੱਥੇ ਬਿਲਕੁਲ ਇੰਨਾ ਇਕੱਠ ਹੋ ਗਿਆ ਭਗਦੜ ਵਾਲੀ ਸਥਿਤੀ, ਜਿੰਨਾ ਚਿਰ ਲੋਕ ਭਾਵੁਕ ਹੁੰਦੇ ਨੇ ਉਹਨਾਂ ਚਿਰ ਫਿਰ ਇਸ ਤਰ੍ਹਾਂ ਹੀ ਹੁੰਦਾ। ਖੈਰ ਆਪਾਂ ਵੈਸੇ ਬੱਚਿਆਂ ਦੇ ਮਾਮਲੇ ਦੇ ਵਿੱਚ ਸਾਨੂੰ ਥੋੜਾ ਜਿਹਾ ਅਲਰਟ ਹੋਣਾ ਚਾਹੀਦਾ ਹੈ ਬੱਚਿਆਂ ਦੀ, ਉਹਦੇ ਲਈ ਉਹਨਾਂ ਨੇ ਕਿਹੜਾ ਆਪ ਕਰਨਾ, ਜਿਹੜੇ ਨਵ ਜੰਮੇ ਬੱਚੇ ਨੇ ਉਹ ਉਹਨਾਂ ਦਾ ਕੋਈ ਮਤਲਬ, ਉਹਨਾਂ ਬੱਚਿਆਂ ਦਾ ਕੀ ਕਸੂਰ ਹੈ, ਕਸੂਰ ਤਾਂ ਥੋੜਾ ਬਹੁਤਾ ਜਿਹੜੀ ਮੈਂ ਅਗਲੀ ਖਬਰ ਲੈਣਾ ਉਹਦੇ ਚ ਹੈ, ਉਹ 18 ਸਾਲ ਤੱਕ ਦੇ ਬੱਚੇ ਜਿਹੜੀ ਕਿਸ਼ੋਰ ਅਵਸਥਾ ਵਾਲੇ ਕਹਿ ਲਓ ਉਹਨਾਂ ਦੀ ਖਬਰ ਹੈ। ਇਹ ਉਹ ਸਿਰਫ ਇਸ ਕਰਕੇ ਨਾਲ ਜੁੜੀ ਹੈ, ਹਾਲਾਂਕਿ ਹੋਰ ਇੰਪੋਰਟੈਂਟ ਖਬਰਾਂ ਸੀ ਕਿ ਤੁਸੀਂ ਜਿਹੜਿਆਂ ਦੇ ਬੱਚੇ ਹੁਣ ਵੱਡੇ ਹੋ ਰਹੇ ਨੇ 15, 16, 17, 18 ਸਾਲ ਦੇ, ਜਿਹਨਾਂ ਨੂੰ ਤੁਸੀਂ ਰੋਕਦੇ ਨੀ ਜਾਂ ਚੋਰੀ ਉਹ ਸਕੂਟਰ ਤੇ
ਮੋਟਰਸਾਈਕਲ ਜਾਂ ਕਾਰਾਂ ਚੱਕ ਕੇ ਚਲੇ ਜਾਂਦੇ ਨੇ ਉਹਨਾਂ ਦੀ ਗੱਲ ਮੈਂ ਕਰ ਰਿਹਾ। ਹਰ ਰੋਜ਼ ਸਾਡੀਆਂ ਸੜਕਾਂ ਤੇ 26 ਬੱਚੇ ਮਰ ਰਹੇ ਨੇ, 26 ਹਰ ਰੋਜ਼, ਇਹ ਤੁਸੀਂ ਦੇਖ ਲਓ। ਤੇ ਵੈਸੇ ਜਿਹੜੀ ਇਹ ਬੱਚੇ ਨੇ ਨਾ, 7 ਬੱਚੇ ਸਿਰਫ ਡਰਾਈਵਿੰਗ ਵਾਲੇ ਨੇ ਜਿਹੜੇ ਮਰਦੇ ਨੇ, ਜਿਹੜੇ ਡਰਾਈਵਰ ਕੋਈ ਮਤਲਬ ਕੋਈ ਸਟੰਟ ਕਰਦਾ, ਕੋਈ ਐਕਸੀਡੈਂਟ ਚ ਮਰਦਾ, ਕੋਈ ਤੇਜ਼ ਚਲਾਉਂਦਾ, ਇਸ ਤਰ੍ਹਾਂ ਦਾ ਹਾਲ ਹੈ। ਤੇ ਆ ਪਿਛਲੇ ਸਾਲ ਦੀ ਰਿਪੋਰਟ ਆਈ ਹੈ, 23 ਦੇ ਵਿੱਚ 18 ਸਾਲ ਤੋਂ ਘੱਟ ਉਮਰ ਦੇ 9,499 ਬੱਚਿਆਂ ਦੀ ਮੌਤ ਹੋਈ ਹੈ ਜਿਹੜੀ ਇਹ ਸੜਕ ਹਾਦਸਿਆਂ ਚ। ਲਾ ਲਓ 26 ਹਰ ਰੋਜ਼ ਹੋ ਗਏ, ਲਾਓ 1 ਸਾਲ ਦੇ ਵਿੱਚ। ਤੇ ਇਹ ਜਿਹੜੇ ਟੋਟਲ ਜਿਹੜੇ ਮਰਨ ਵਾਲੇ ਨੇ ਉਹਨਾਂ ਦੇ ਵਿੱਚ 5.49% ਬੱਚੇ ਇਹ ਹੁੰਦੇ ਨੇ, ਉਹਨਾਂ ਦੀ ਮੌਤ ਹੁੰਦੀ ਹੈ ਜਿਹੜੀ। ਵੈਸੇ ਸੜਕ ਹਾਦਸਿਆਂ ਚ 23 ਦੇ ਵਿੱਚ 54,568 ਮੌਤਾਂ ਹੋਈਆਂ ਸੀ, ਉਹਨਾਂ ਚ ਸਿਰਫ ਮੈਂ ਬੱਚਿਆਂ ਦੀ ਗੱਲ ਕਰ ਰਿਹਾ, 2,537 ਬੱਚੇ ਡਰਾਈਵਿੰਗ ਕਰਦੇ ਕਰਦੇ ਗਏ ਨੇ, ਤੇ ਬਾਕੀ 2,232 ਪੈਦਲ ਗਏ ਨੇ। ਭਾਈ ਖਿਆਲ ਰੱਖਣ ਦੀ ਲੋੜ ਹੈ, ਇਹਨਾਂ ਨੂੰ ਬੱਚਿਆਂ ਨੂੰ ਨਹੀਂ ਪਤਾ, ਇਹਨਾਂ ਦਾ ਸ਼ੌਕ ਹੈ, ਇੱਕ ਦੂਜੇ ਨੂੰ ਦਿਖਾਉਂਦੇ ਨੇ ਕਿ ਜੀ ਆ ਦੇਖੋ ਮੈਂ ਡਰਾਈਵਿੰਗ ਕਰਦਾ, ਮੈਂ ਤੇਜ਼ ਚਲਾ ਸਕਦਾ। ਇਹ ਤਾਂ ਤੁਸੀਂ ਦੇਖਣਾ ਕਿ 18 ਸਾਲ ਤੋਂ, ਪਰ ਅਸੀਂ ਕਰੀਏ ਕਿ ਬਹੁਤ ਵਾਰ ਮੈਂ ਦੇਖਿਆ ਆਪ ਸਿਖਾਉਂਦੇ ਫਿਰਦੇ ਹੁੰਦੇ ਨੇ ਬੱਚਿਆਂ ਨੂੰ, ਜਿਹੜੇ ਉਹਨਾਂ ਦੇ ਫਾਦਰ ਜਾਂ ਮਦਰ ਪੇਰੈਂਟਸ ਖਿਆਲ ਰੱਖਣ ਤਾਂ ਚੰਗੀ ਗੱਲ ਹੈ। ਖੈਰ ਹੁਣ ਆਪਾਂ ਅੱਗੇ ਵਧੀਏ। ਜਗਜੀਤ ਸਿੰਘ ਡੱਲੇਵਾਲ ਨੇ ਪਹਿਲਾਂ ਵੀ ਵਰਤ ਰੱਖਿਆ ਸੀ, ਇਹ ਜਿਹੜੇ ਭਾਰਤੀ ਕਿਸਾਨ ਯੂਨੀਅਨ ਜਿਹੜੇ ਸੰਯੁਕਤ ਕਿਸਾਨ ਮੋਰਚਾ SKM ਗੈਰ ਸਿਆਸੀ ਉਹਦੇ ਲੀਡਰ ਨੇ, ਜਿਹਨਾਂ ਨੇ ਦੋ ਫਾਰਮ ਨੇ ਜਿਹੜੇ 13 ਫਰਵਰੀ ਤੋਂ ਬੈਠੇ ਨੇ, ਜਿਹੜਾ ਰੋਕੀ ਬਾਰਡਰ ਰੋਕ ਕੇ, ਉਹਨਾਂ ਚੋਂ ਇੱਕ ਜਗਜੀਤ ਸਿੰਘ ਡੱਲੇਵਾਲ ਦਾ ਗਰੁੱਪ ਹੈ। ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਐਲਾਨ ਕਰਤਾ, ਕਹਿੰਦਾ ਮੈਂ 26 ਤਰੀਕ ਤੋਂ, ਇਹ ਐਲਾਨ ਪਹਿਲੇ ਕੀਤਾ ਸੀ ਵੀ ਜਦੋਂ ਸਰਦ ਰੁੱਤ ਇਜਲਾਸ ਹੋਊਗਾ ਉਸ ਤੋਂ ਮੈਂ ਆਪਦਾ ਵਰਤ ਸ਼ੁਰੂ ਕਰੂੰਗਾ, ਉਹ ਵੀ ਮਰਨ ਵਰਤ, ਖਾਣਾ ਕੁਛ ਨੀ, ਮਰਨਾ ਨਾ, ਜਿੰਨਾ ਚਿਰ ਮੰਗਾਂ ਉਹੀ ਨੇ ਸਾਰੀਆਂ, ਉਹ ਮੰਗਾਂ ਤਾਂ ਲਗਭਗ ਸਭ ਦੀਆਂ ਸੇਮ ਨੇ ਜਿਹੜੀਆਂ ਇਸ ਕੀਮਤੀਆਂ ਨੇ। ਜਿਹੜੀ ਸਭ ਤੋਂ ਵੱਡੀ ਮੰਗ ਤਾਂ ਜਿਹੜੀ ਹੈ ਉਹ MSP ਦੀ ਕਾਨੂੰਨੀ ਗਰੰਟੀ ਦੀ ਹੈ, ਤੇ ਫਿਰ ਮੁਆਵਜ਼ੇ ਦੀ, ਜਿਹੜੇ ਕਿਸਾਨ ਅੰਦੋਲਨ ਚ ਸ਼ਹੀਦ ਹੋਏ ਨੇ ਉਹਨਾਂ ਦੇ, ਔਰ ਸਵਾਮੀਨਾਥਨ ਰਿਪੋਰਟ ਨੂੰ ਪੂਰੀ ਤਰ੍ਹਾਂ ਲਾਗੂ ਕਰਦੀ, ਸਾਰੀਆਂ ਮੰਗਾਂ ਨੇ। ਤਾਂ ਉਹਦੇ ਚ ਹੁਣ ਇਹ ਜਗਜੀਤ ਸਿੰਘ ਡੱਲੇਵਾਲ ਸਾਹਿਬ ਕਹਿੰਦੇ ਅਸੀਂ ਜਿਹੜਾ ਨਵਾਂ ਫਾਰਮੂਲਾ ਤਿਆਰ ਕੀਤਾ ਮਰਨ ਵਰਤ ਦਾ, ਉਹ ਇਹ ਹੈ ਕਿ ਮੈਂ ਮਰਨ ਵਰਤ ਤੇ ਰੱਖੂ, ਜੇ ਮੈਂ ਮਰ ਜਾਂਦਾ ਤੇ ਸਾਡੀਆਂ ਮੰਗਾਂ ਜੇ ਪੂਰੀਆਂ ਨਹੀਂ ਹੁੰਦੀਆਂ ਮੈਂ ਵਰਤ ਨਹੀਂ ਖੋਲਣਾ, ਜੇ ਮੇਰੀ ਮੌਤ ਹੋ ਜਾਂਦੀ ਹੈ ਮੈਂ ਪਰਿਵਾਰ ਨੂੰ ਵੀ ਕਹਿਤਾ, ਜਥੇਬੰਦੀ ਨੂੰ ਵੀ ਕਹਿਤਾ ਕਿ ਮੇਰਾ ਸੰਸਕਾਰ ਨਹੀਂ ਕਰਨਗੇ ਉਹ, ਤੇ ਸੰਸਕਾਰ ਨਹੀਂ ਕਰਨਾ, ਮੇਰੀ ਡੈਡ ਬੋਡੀ ਉਵੇਂ ਰੱਖਣੀ ਹੈ, ਉਸ ਤੋਂ ਬਾਅਦ ਮੈਥੋਂ ਅਗਲਾ ਇੱਕ ਬੈਠੂਗਾ ਮਰਨ ਵਰਤ ਤੇ, ਤੇ ਜਿਹੜਾ ਮੈਥੋਂ ਅਗਲਾ ਬੈਠੂਗਾ ਜੇ ਉਦੋਂ ਵੀ ਨਹੀਂ ਹੁੰਦਾ ਫਿਰ ਉਦੋਂ ਅਗਲਾ ਬੈਠੂਗਾ, ਉਹਦੀ ਵੀ ਜਿਹੜੀ ਹੈ ਜੇ ਮੌਤ ਹੋ ਜਾਂਦੀ ਹੈ। ਇਸ ਤਰ੍ਹਾਂ ਇਹ ਸਿਲਸਿਲਾ ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਰੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ। ਹੁਣ ਕੀ ਹੁੰਦਾ, ਕੀ ਇਹਨਾਂ ਚ ਦਰਸ਼ਨ ਸਿੰਘ ਫੇਰੂਮਾਨ ਦੀ ਰੂਹ ਆਉਂਦੀ ਹੈ, ਜਾਂ ਫਿਰ ਜਦੋਂ ਪ੍ਰੈਸ਼ਰ ਪੈਂਦਾ
ਫਿਰ ਸੰਤ ਫਤਿਹ ਸਿੰਘ ਵੀ ਬਣ ਜਾਂਦੇ ਨੇ। ਕਈ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ ਤੇ ਦੇਖਦੇ ਆ, ਲੇਕਿਨ ਪਹਿਲਾਂ ਵੀ ਵਰਤ ਰੱਖਿਆ ਸੀ ਇਹਨਾਂ ਨੇ ਪਟਿਆਲੇ, ਉਦੋਂ ਤਾਂ ਚਲੋ ਖੈਰ ਖੁਲਵਾ ਤਾਂ ਸੀ ਜਿਹਦੀ ਮੈਂ ਹੁਣ ਇਸ਼ਾਰਾ ਕੀਤਾ, ਤੇ ਹੁਣ ਵਰਤ ਰੱਖਦੇ ਨੇ ਕੀ ਕਰਦੇ ਨੇ। ਲੇਕਿਨ ਇੱਕ ਵਾਰੀ ਲਾਈਮ ਲਾਈਟ ਚ ਤਾਂ ਬੰਦਾ ਆ ਹੀ ਜਾਂਦਾ ਨਾ ਵਰਤ ਰੱਖ ਕੇ, ਜਥੇਬੰਦੀ ਵੀ ਆ ਜਾਂਦੀ ਹੈ, ਕਿਉਂਕਿ ਕਿਸਾਨ ਕਿਹੜਾ ਹੁਣ ਇੱਕ ਨੇ, ਕਿਸਾਨਾਂ ਦੇ ਤਾਂ ਮਤਲਬ ਬਥੇਰੀਆਂ ਜਥੇਬੰਦੀਆਂ ਨੇ। ਹੁਣ ਤਾਂ ਹੈਰਾਨੀ ਆ ਵੀ ਜਿਹੜੇ ਥੋੜੇ ਜਿਹੇ 5-7-10 ਬੰਦੇ ਇਕੱਠੇ ਜੇ ਹੁੰਦੇ ਨੇ ਆਲੇ ਦਾ, ਚਲੋ ਇੱਕ ਜਥੇਬੰਦੀ ਖੜੀ ਕਰ ਲਈ, ਤੋ ਪ੍ਰੈਸ਼ਰ ਵੀ ਬਣਦਾ ਜਾ ਕੇ ਜਦੋਂ ਦੱਸਦੇ ਨੇ ਤਹਿਸੀਲਦਾਰ ਦੇ ਬਾਹਰ ਜਾ ਕੇ, ਜੀ ਆਹ ਦੇਖੋ ਮੈਂ ਫਲਾਣੇ ਜਥੇਬੰਦੀ ਦਾ ਪ੍ਰਧਾਨ ਹੈ। ਉਹ ਕਹਿੰਦਾ ਵੀ ਇਹ ਵੀ ਆ ਕੇ ਇਹ ਕੋਈ ਨਿਊਸੈਂਸ ਕ੍ਰੀਏਟ ਕਰਨਗੇ, ਚਲੋ ਘੱਟੋ ਘੱਟ ਇਹ ਤੋਂ ਪੈਸੇ ਨਾ ਲਓ, ਫਾਇਦੇ ਵੀ ਮਿਲਦੇ ਨੇ। ਆਹ ਟੋਲ ਪਲਾਜ਼ੇ ਵਾਲੇ ਪੈਸੇ ਨਹੀਂ ਲੈਂਦੇ, ਬੜੇ ਫਾਇਦੇ ਨੇ, ਇਹੋ ਜਿਹਾ ਕੁਛ ਵੀ ਚੱਲਦਾ ਵਿੱਚ, ਬਹੁਤ ਕੁਛ ਹੈ, ਦੇਸ਼ ਹੈ ਸਾਡਾ। ਪਰ ਮਜਬੂਰੀ ਹੈ ਕਿਸਾਨਾਂ ਦੀ, ਜੇ ਸਰਕਾਰਾਂ ਨਹੀਂ ਬਣਦੀਆਂ ਫਿਰ ਇਹੋ ਜਿਹਾ ਕੁਛ ਕਰਨਾ ਪੈਂਦਾ। ਔਰ ਹੁਣ ਆਪਾਂ ਜ਼ਿਮਨੀ ਚੋਣ ਦੀ ਗੱਲ ਕਰ ਲਈਏ। ਜ਼ਿਮਨੀ ਚੋਣ ਦੇ ਵਿੱਚ ਦੇਖੋ ਗੱਲ ਇਹ ਹੈ ਕਿ ਹੁਣ ਤਾਂ ਰਹਿ ਗਏ ਦਿਨ ਸਾਰੇ ਤਿੰਨ ਤਿੰਨ ਵੀ ਕਹਦੇ, 2.5 ਦਿਨਾਂ ਬਾਅਦ ਤਾਂ ਖਤਮ ਹੋ ਜਾਣਾ ਚੋਣ ਪ੍ਰਚਾਰ, ਫਿਰ ਤਾਂ ਡੋਰ ਟੂ ਡੋਰ ਹੀ ਹੋ ਜਾਣਾ, 20 ਨੂੰ ਤਾਂ ਵੋਟਾਂ ਪੈਣੀਆਂ, 16 ਹੋ ਗਈ ਹੈ। ਤੋ ਇਹਦੇ ਵਿੱਚ ਬੜਾ ਕੁਛ ਚੱਲ ਰਿਹਾ ਹੈ। ਕੋਈ ਬਾਹਰੋਂ ਫੋਨ ਕਰਕੇ ਪੁੱਛਦਾ ਜੀ ਉਹਦਾ ਕੀ ਬਣੂ, ਮੈਂ ਕਹਿਣਾ ਹੈ 2-3 ਹਲਕਿਆਂ ਚ ਤਾਂ ਤੁਸੀਂ ਸੋਚ ਵੀ ਨੀ ਸਕਦੇ ਵੀ ਤੁਹਾਡੇ, ਤੁਸੀਂ ਕਹਿ ਦੋ ਯਾਰ ਆਹ ਬੰਦਾ ਅੱਗੇ ਚੱਲ ਸਕਦਾ, ਆਹ ਜਿੱਤ ਸਕਦਾ। ਆਮ ਤੌਰ ਤੇ ਸ਼ੁਰੂ ਚ ਕਿਹਾ ਜਾਂਦਾ ਸੀ ਕਿ ਗਿੱਦੜਵਾਹ ਦੇ ਵਿੱਚ ਮੁਕਾਬਲਾ ਡਿੰਪੀ ਢਿੱਲੋਂ ਤੋਂ ਅੰਮ੍ਰਿਤ ਬੜਿੰਗ ਚ ਹੋਊਗਾ, ਜਾਂ ਰਾਜਾ ਬੜਿੰਗ ਕਹਿ ਲਓ, ਜਾਂ ਕਾਂਗਰਸ ਤੇ ਆਪ ਚ ਹੋਊਗਾ। ਲੇਕਿਨ ਜਦੋਂ ਦਾ ਹੁਣ ਜ਼ੋਰ ਲਾ ਰਿਹਾ ਹੈ ਮਨਪ੍ਰੀਤ ਬਾਦਲ ਤੇ ਵਿੱਚ ਨਾਲ ਬੈਠੇ ਨੇ ਰਵਨੀਤ ਬਿੱਟੂ, ਤਾਂ ਦੇਖੋ ਜਿੱਤ ਹਾਰ ਤਾਂ ਕਿਉਂਕਿ ਪਿੰਡਾਂ ਦੀ ਕੰਸਟੀਚੁਐਂਸੀ ਹੈ, ਉਹਦੇ ਚ ਭਾਰਤੀ ਜਨਤਾ ਪਾਰਟੀ ਨੂੰ ਕਿੰਨਾ ਜਿਹੜਾ ਰਿਸਪੋਂਸ ਮਿਲਦਾ ਹੈ ਇਹ ਤਾਂ ਸਮਾਂ ਦੱਸੂਗਾ। ਲੇਕਿਨ ਟੱਕਰ ਜ਼ਰੂਰ ਤਕਾਉਣੀ ਹੋਊਗੀ। ਉਹ ਤਕਾਉਣੀ ਟੱਕਰ ਦੇ ਵਿੱਚ ਇੱਕ ਨਵੀਂ ਗੱਲ ਆ ਗਈ ਜਿਹੜੀ ਨੁਕਸਾਨ ਪਹੁੰਚਾਉਣ ਲਈ ਹੈ ਡਿੰਪੀ ਢਿੱਲੋਂ ਨੂੰ। ਤੇ ਵੈਸੇ ਉੱਥੇ ਪੋਸਟਰ ਬਾਹਰ ਬੜੀ ਅਜੀਬ ਕਿਸਮ ਦੀ ਚੱਲ ਰਹੀ ਹੈ, ਕੋਈ ਕਿਸੇ ਦੀ ਸ਼ਿਕਾਇਤ ਕਰ ਰਿਹਾ ਹੈ ਜੀ ਤੁਸੀਂ ਬਿਨਾਂ ਪੁੱਛੇ ਪਹਿਲਾਂ ਆਇਆ ਨਾ, ਕਿ ਫੋਟੋਆਂ ਸਾਡੀਆਂ ਕਿਵੇਂ ਲਾਤੀਆਂ, ਉਹਨਾਂ ਨੂੰ ਕਾਟਾ ਕਿਵੇਂ ਮਾਰਤਾ, ਕਿ ਨਵਾਂ ਪੋਸਟਰ ਲੱਗ ਗਿਆ, ਹੁਣ ਇਹ ਕਿਹਦੇ ਲਾਇਆ। ਤੇ ਡਿੰਪੀ ਢਿੱਲੋਂ ਤਾਂ ਕਹਿੰਦਾ ਵੀ ਇਹ ਰਾਜਾ ਬੜਿੰਗ ਦੀ ਸ਼ਰਾਰਤ ਹੈ। ਤੇ ਫੋਟੋ ਚ ਲੱਗੀ ਕੀ ਹੈ, ਐ ਲੱਗਦਾ ਜਿਵੇਂ ਅਕਾਲੀ ਦਲ ਦਾ ਤਕੜੀ ਵੀ ਹੈ ਸੁਖਬੀਰ ਸਿੰਘ ਬਾਦਲ ਵੀ ਹੈ, ਤੇ ਨਾਲ ਡਿੰਪੀ ਢਿੱਲੋਂ ਦੋਨੇ ਹੱਥ ਖੜੀ ਬੈਠੇ ਨੇ। ਬੜੀ ਵਧੀਆ ਫੋਟੋ ਹੈ, ਤੇ ਉਹਦੇ ਚ ਪੋਸਟਰ ਚ ਲਿਖਿਆ ਇਹ ਹੋਇਆ ਜੋ ਹੋ ਨਹੀਂ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ, ਉਹ ਕੀ ਮੁੱਲ ਪਾਊ ਗਿੱਦੜਵਾਹਾ ਦੇ ਸਤਿਕਾਰ ਦਾ। ਹੁਣ ਡਿੰਪੀ ਢਿੱਲੋਂ ਤੇ ਸਿੱਧਾ ਅਟੈਕ ਹੈ ਕਿ ਮੇਰਾ ਅਕਾਲੀਆਂ ਦੀਆਂ ਵੋਟਾਂ ਕੱਟ ਦੋ, ਡਿੰਪੀ ਨੂੰ ਨਾ ਪਹਿਣ, ਕਿਹਨੂੰ ਪੈਣ, ਤੁਹਾਨੂੰ ਵੀ ਪਤਾ ਕਿਹਦੇ ਵੱਲ ਉਹਨਾਂ ਦਾ ਇਸ਼ਾਰਾ। ਤੋ ਉਹ ਕਹਿੰਦੇ ਵੀ ਇਹ ਸਾਰਾ ਕੁਛ ਇਹਨਾਂ ਨੇ ਕਰਾਇਆ, ਰਾਜਾ ਬੜਿੰਗ ਨੇ ਕਰਾਇਆ। ਮੈਂ ਤਾਂ ਸੋਚਿਆ ਸੀ ਕਹਿਣਗੇ ਮਨਪ੍ਰੀਤ ਨੇ ਕਰਾਇਆ, ਪਰ ਉਹਨਾਂ ਨੇ ਮਨਪ੍ਰੀਤ ਤੋਂ ਲੈ ਡਰ ਨਹੀਂ ਨਾ, ਉਹਨੂੰ ਤਾਂ ਰਾਜਾ ਬੜਿੰਗ ਤੋਂ ਡਰ ਹੈ, ਅੰਮ੍ਰਿਤਾ ਬੜਿੰਗ ਤੋਂ ਡਰ ਹੈ। ਜੋ ਵੀ ਹੈ ਇੱਥੇ ਚੱਲ ਰਿਹਾ ਇਹ ਕੁਛ, ਇੱਕ ਦੂਜੇ ਦੇ ਕਦੇ ਰਾਜਾ ਬੜਿੰਗ ਤੇ ਹੁਣ ਨੋਟਸ ਅੰਮ੍ਰਿਤਾ ਬੜਿੰਗ ਨੂੰ ਵੀ ਆ ਗਿਆ, ਇਹੋ ਜਿਹਾ ਕੁਛ ਉੱਥੇ ਇੱਕ ਦੂਜੇ ਤੇ ਲਾਂਛਨ ਲੱਗਣਗੇ, 2 ਦਿਨ ਰਹਿ ਗਏ, ਇਹੀ ਚੱਲਦਾ ਹੁੰਦਾ। ਤੇ ਜੇ ਇਸ ਤਰ੍ਹਾਂ ਦੀ ਗੱਲ ਬਰਨਾਲੇ ਦੇਖੀਏ, ਇੱਥੇ ਮਨਪ੍ਰੀਤ ਬਾਦਲ ਨੇ ਫਾਈਟ ਬਣਾ ਤੀ, ਇਸ ਕਰਕੇ ਨੀ ਪਤਾ ਲੱਗਦਾ ਤਕੋਨੀ ਟੱਕਰ ਹੋਊਗੀ। ਤੇ ਥੋੜੀ ਬਹੁਤੀ ਪੰਥਕ ਵੋਟ ਸੁਖਰਾਜ ਸਿੰਘ ਵੀ ਹੈ, ਤੇ ਦੂਜਾ ਬਰਨਾਲੇ ਬਾਠ ਹੈ, ਤੇ ਉੱਥੇ ਵੀ ਇਹ ਤਾਂ ਸੀ ਵੀ ਚਲੋ ਆਮ ਸੱਤਾਧਾਰੀ ਧਿਰ ਹੈ ਬਈ ਕਹਿੰਦੇ ਨੇ ਆਮ ਤੌਰ ਤੇ, ਲੇਕਿਨ ਉੱਥੇ ਇਸ ਤਰ੍ਹਾਂ ਦੀ ਕਹਾਣੀ ਹੈ। ਤੇ ਉਹ ਜੇ ਆਪਾਂ ਜਾਈਏ ਡੇਰਾ ਬਾਬਾ ਨਾਨਕ ਸੁਖਜਿੰਦਰ ਸਿੰਘ ਰੰਧਾਵਾ ਜਾਂ ਜਤਿੰਦਰ ਕੌਰ ਰੰਧਾਵਾ ਜੀ ਨੇ, ਤੇ ਦੂਜੇ ਪਾਸੇ
ਰਵੀ ਕਾਹਨੂੰ, ਉਹ ਵੀ ਅਕਾਲੀ ਵੋਟਾਂ, ਤੇ ਇੱਥੇ ਅਕਾਲੀ ਨਾ ਹੋ ਕੇ ਵੀ ਡਿਸਾਈਡਿੰਗ ਫੈਕਟਰ ਬਣੇ ਹੋਏ ਨੇ ਅਕਾਲੀ ਕੈਡਰ, ਤੇ ਫਿਰ ਉੱਥੇ ਸੁੱਚਾ ਸਿੰਘ ਲਗਾ ਹੈ ਤੇ ਉੱਥੇ ਗੁਰਦੀਪ ਰੰਧਾਵਾ, ਤੇ ਉਹ ਬੜਾ ਕੁਝ ਚੱਲ ਜਾਂਦਾ। ਮਾੜੀ ਮੋਟੀ ਜੇ ਕਹਾਣੀ ਕਲੀਅਰ ਨਜ਼ਰ ਆਉਂਦੀ ਹੈ ਉਹ ਤਾਂ ਫਿਰ ਚੱਬੇ ਪਾਲ ਦੀ ਹੈ। ਖੈਰ ਮੇਰਾ ਇਹ ਨਹੀਂ ਸੀ ਕਿ ਵੀ ਮੈਂ ਅੱਜ ਅਨਾਲਿਸਿਸ ਕਰਨਾ ਕੌਣ ਜਿੱਤੂ ਕੌਣ ਹਾਰੂ, ਹੁਣ ਤਾਂ ਵੀ 23 ਨੂੰ ਪਤਾ ਲੱਗੂ। ਜ਼ਿਮਨੀ ਚੋਣ ਦੇ ਮਾਮਲੇ 'ਚ ਇੱਕ ਖਬਰ ਜ਼ਰੂਰ ਹੋਰ ਆਈ ਹੈ, ਜਿਹੜੀ ਚੋਣ ਕਮਿਸ਼ਨ ਹੈ ਸਾਡਾ ਚੋਣ ਕਮਿਸ਼ਨਰ 7C, ਉਹ ਇਹ ਕਹਿੰਦੇ ਨੇ ਕਿ ਅਸੀਂ ਇੱਕ ਤਾਂ ਚੌਕਸੀ ਵਧਾਤੀ, ਕੋਈ ਕਿਸੇ ਨੂੰ ਨਸ਼ਾ ਪੈਸੇ ਯੇ ਵੋ ਇਹ ਆਏ ਵਾਰ ਹੁੰਦਾ ਤੇ ਵਧਾਉਂਦੇ ਵੀ ਨੇ, ਚੱਲਦਾ ਵੀ ਹੈ ਸਭ ਕੁਛ, ਤੇ ਕਹਿੰਦੇ ਅਸੀਂ ਵਿਅਕਤੀ ਵੈਬ ਜਿਹੜਾ ਪ੍ਰਸਾਰਣ ਵੀ ਕਰਾਉਣਾ ਹਰ ਇੱਕ ਬੂਥ ਤੋਂ। ਇਹ ਚੰਗੀ ਗੱਲ ਹੈ, ਟੈਕਨੋਲੋਜੀ ਦਾ ਫਾਇਦਾ ਉਠਾਓ ਤੇ ਲੋਕਾਂ ਨੂੰ ਪਤਾ ਲੱਗੇ ਵੀ ਕਿਵੇਂ ਚੱਲ ਰਿਹਾ ਕੰਮ, ਹੇਰਾ ਫੇਰੀ ਤਾਂ ਨਹੀਂ ਹੋ ਰਹੀ ਕਿਤੇ, ਇਸ ਤਰ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ। ਖੈਰ ਕੱਲ ਅਸੀਂ ਇਹਨੂੰ ਮੇਨ ਖਬਰ ਬਣਾਇਆ ਸੀ ਕਿ ਪੰਜਾਬ ਦੇ ਵਿੱਚ ਧੂਏ ਦੀ ਚਾਦਰ, ਜਿਹੜੇ ਇਹਨੂੰ ਧੁੰਦ ਕਹਿੰਦੇ ਨੇ ਉਹ ਗਲਤ ਫਹਿਮੀ ਚ ਨੇ, ਧੁੰਦ ਦੇ ਵਿੱਚ ਥੋੜਾ ਸਿੱਲ ਹੁੰਦੀ ਹੈ, ਤਰੇਲ ਤੁਸੀਂ ਕਿਤੇ ਦੇਖੀ ਹੈ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜੂ, ਇਹ ਉਸ ਕਿਸਮ ਦੀ ਧੁੰਦ ਨਹੀਂ ਜਿਹੜੀ ਜਨਵਰੀ ਫਰਵਰੀ ਦੇ ਵਿੱਚ ਪੈਂਦੀ ਹੈ, ਇਹ ਸਮੋਗ ਹੈ, ਸਮੋਗ, ਇਹ ਫੋਗ ਪਲੱਸ ਸਮੋਗ ਹੈ, ਧੂੰਆਂ ਹੈ ਇਹ, ਤੇ ਧੂੰਆਂ ਜਿਹੜਾ ਉਹਦੇ ਤੈਰ ਰਹੇ ਨੇ ਕੰਨ ਜਿਹੜੇ ਇਹਦੇ ਚ ਸਾਡੇ ਹਵਾ ਦੇ ਵਿੱਚ। ਖੈਰ ਉਹ ਹੁਣ ਚੰਡੀਗੜ੍ਹ ਜਿਹੜਾ ਹੈ ਥੋੜੀ ਜਿਹੀ ਰਾਹਤ ਇਸ ਕਰਕੇ ਮੈਂ ਕਹਿੰਦਾ ਕਿ ਉਹਨੂੰ ਮਿਲੀ ਹੈ, ਕਿਉਂਕਿ ਕੱਲ ਤਾਂ ਉਹ ਸਭ ਤੋਂ ਜ਼ਿਆਦਾ ਪ੍ਰਦੂਸ਼ਣ 460 ਤੱਕ ਪਹੁੰਚ ਗਿਆ ਸੀ AQI, ਏਅਰ ਕੁਆਲਿਟੀ ਇੰਡੈਕਸ, ਅੱਜ ਸਵਾ 300 ਤੇ 315 ਤੇ, ਯਾਨੀ ਅੱਗੇ ਨਾਲੋਂ ਸਾਫ਼ ਹੈ। ਕੱਲ ਵੈਸੇ ਵੀ ਓਵਰਆਲ ਵੀ ਕੱਲ ਸੂਰਜ ਦੇਵਤਾ ਨੇ ਦਰਸ਼ਨ ਦਿੱਤੇ ਸੀ, ਤੇ ਅੱਗੇ ਨਾਲੋਂ ਥੋੜਾ ਜਿਹਾ ਹਵਾ ਚੰਡੀਗੜ੍ਹ 'ਚ ਹਵਾ ਤੇਜ਼ ਚੱਲਣ ਕਰਕੇ ਵੀ ਇਹ ਥੋੜਾ ਜਿਹਾ ਫਰਕ ਪਿਆ ਹੈ। ਤੇ ਵੈਸੇ ਪੰਜਾਬ ਦੇ ਵਿੱਚ ਜਲੰਧਰ ਰੂਪਨਗਰ ਇਹ ਕਾਫੀ ਜ਼ਿਆਦਾ ਪ੍ਰਦੂਸ਼ਿਤ ਰਹੇ। ਜਲੰਧਰ ਤਾਂ ਕੱਲ ਰਾਤ ਜਦੋਂ ਪਟਾਕੇ ਪਟੁਕੇ ਚਲਾਏ ਤੇ ਬਾਬੇ ਨਾਨਕ ਦਾ ਪ੍ਰਕਾਸ਼ ਪੁਰਬ ਮਨਾਇਆ, ਤੇ ਉਦੋਂ ਬਾਅਦ ਸ਼ਾਇਦ ਉਹਦਾ ਅਸਰ ਹੁਣ ਪ੍ਰਦੂਸ਼ਿਤ ਸ਼ਹਿਰਾਂ 'ਚ ਆ ਗਿਆ ਤੇ ਪੰਜਾਬ ਦੇ ਵਿੱਚ, ਹਾਲਾਂਕਿ ਪੰਜਾਬ, ਹਰਿਆਣਾ, ਚੰਡੀਗੜ੍ਹ ਜੇ ਦੇਖੀਏ, ਦਿੱਲੀ, ਨਾਰਥ ਇੰਡੀਆ 'ਚ ਪੰਜਾਬ ਸਭ ਤੋਂ ਠੀਕ ਹੈ, ਇਹ ਗੱਲ ਆਪਾਂ ਨੂੰ ਮੰਨਣੀ ਪਏਗੀ। ਵਿਜੀਬਿਲਟੀ ਜ਼ਰੂਰ ਕੱਲ ਵੀ ਘੱਟ ਰਹੀ ਹੈ, ਪਰਸੋਂ ਨਾਲੋਂ ਥੋੜਾ ਜਿਹਾ ਜ਼ਿਆਦਾ ਫਰਕ ਸੀ, ਘੱਟ ਸੀ ਜਣੀ। ਹੁਣ ਪਰਾਲੀ ਸਾੜਨ ਦੇ ਮਾਮਲੇ ਤਾਂ ਚੱਲ ਰਹੇ ਨੇ, ਕੱਲ 238 ਥਾਈਂ ਜਿਹੜਾ ਹੈ ਪਰਾਲੀ ਸਾੜਨ ਦਾ ਆਇਆ, ਤੇ ਬਾਕੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਥੋੜਾ ਘਟਿਆ, 216 ਥਾਂ ਜਿਹੜਾ ਹੈ AQI ਸੀ, ਤੋ ਦੇਖੋ। ਲੇਕਿਨ ਬਾਰ ਬਾਰ ਯਾਦ ਕਰਾਉਣ ਦੀ ਲੋੜ ਨਹੀਂ, ਡਾਕਟਰ ਕਹਿੰਦੇ ਨੇ 4 ਵਾਰ ਗਰਮ ਪਾਣੀ ਪੀਓ, ਔਰ ਜੇ ਬਾਹਰ ਜਾਣਾ ਜ਼ਰੂਰੀ ਹੈ ਮਾਸਕ ਪਾ ਕੇ ਜਾਓ, ਬੱਚੇ, ਨਵਜੰਮੇ ਬੱਚੇ, ਗਰਭਵਤੀ ਮਾਵਾਂ ਤੇ ਬਜ਼ੁਰਗ, ਦਮੇ ਦੇ ਮਰੀਜ਼, ਇਹ ਜ਼ਿਆਦਾ ਬਚ ਕੇ ਰਹਿਣ। ਖੈਰ ਹੁਣ ਆਪਾਂ ਅਗਲੀ ਖਬਰ ਲਈਏ। ਅਗਲੀ ਖਬਰ ਹੈ, ਦੇਖੋ ਪੰਜਾਬ ਸਰਕਾਰ, ਮੈਂ ਨਹੀਂ ਕਹਿੰਦਾ ਵੀ ਇਹ ਯੂ ਟਰਨ ਲਿਆ, ਮੈਂ ਨਹੀਂ ਕਹਿੰਦਾ ਜੀ ਫੋਟੋ ਲਵਾਉਣ ਪਿੱਛੇ ਇੰਨਾ ਨੁਕਸਾਨ ਕਰਾਉਣ ਦੀ ਕੀ ਲੋੜ ਸੀ ਪੰਜਾਬ ਨੂੰ, ਕਿ ਜੀ ਚਲੋ ਮਾਨ ਸਾਹਿਬ ਦੀ ਫੋਟੋ ਆਮ ਆਦਮੀ ਕਲੀਨਿਕ ਤੇ ਲੱਗੇ, ਚਲੋ ਕਲੀਨਾ ਦਾ ਇਲਾਜ ਜਿਹੋ ਜਿਹਾ ਵੀ ਰਿਹਾ, 400 ਇਹਨਾਂ ਦੀਆਂ ਫੋਟੋਆਂ ਹੋ ਗਿਆ, ਬਾਕੀ ਚਲੋ ਅਗਲੇ ਦੇ ਲਾ ਕੇ ਤੁਸੀਂ ਕਰ ਲਿਆ ਸਮਝੌਤਾ, ਇਹ ਦੇਖਦੇ ਹਾਂ ਵੀ ਉਹ ਇੰਪਲੀਮੈਂਟ, ਕਿਉਂਕਿ ਉਹਨਾਂ ਨੇ ਰਿਲੀਜ਼ ਉਦੋਂ ਕਰਨਾ ਹੈ ਜਦੋਂ ਉਹਨਾਂ ਨੇ ਆ ਕੇ ਆਪ ਦੇਖਣਾ ਕਿ ਜੀ ਆਹ ਦੇਖੋ ਸਾਡੀਆਂ ਇੱਥੇ ਮਾਨ ਸਾਹਿਬ ਦੀਆਂ ਫੋਟੋਆਂ ਨੇ, ਨਾਂ ਬਦਲਤੇ ਨੇ,
ਇਹ ਉਦੋਂ ਇਹ ਤਾਂ ਹੈ ਹੈਲਥ ਦੀ, ਹੁਣ ਐਜੂਕੇਸ਼ਨ ਦੇ ਮਾਮਲੇ ਚ ਆ ਜਾਓ। ਐਜੂਕੇਸ਼ਨ ਚ ਵੀ ਹੁਣ ਪੀਐਮ ਸ੍ਰੀ ਯੋਜਨਾ ਇੱਕ ਹੈ ਜਿਹੜੀ ਅਸਲ ਨਿਊ ਐਜੂਕੇਸ਼ਨ ਪਾਲਿਸੀ ਦੇ ਅੰਡਰ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ 2020 ਦੀ ਹੈ ਨਾ, ਉਹਨੂੰ ਅੱਗੇ ਲਿਜਾਉਣ ਲਈ ਇੱਕ ਯੋਜਨਾ ਬਣੀ ਸੀ ਸਕੂਲਾਂ ਦੀ, ਜਿਹਦਾ ਨਾਂ ਪੀਐਮ ਸ੍ਰੀ ਯੋਜਨਾ ਹੈ, ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਸਕੂਲ ਫਾਰ ਰਾਈਜ਼ਿੰਗ ਸਕੀਮ ਹੈ। ਅਸਲ ਦੇ ਵਿੱਚ ਇਸ ਸਕੀਮ ਦੇ ਅੰਡਰ ਬਾਵਾ ਪੈਸਾ ਰੱਖਿਆ, 27,360 ਕਰੋੜ ਰੱਖੇ ਹੋਏ ਨੇ, ਤੇ ਇਹਦੇ ਚ ਹੁਣ ਪੰਜਾਬ ਨੇ, ਪਹਿਲਾਂ ਤਾਂ ਪੰਜਾਬ ਕਹਿੰਦੇ ਸੀ ਸਾਡੇ ਕੋਲ ਆਪਦੇ ਕੋਲ ਹੀ ਬਹੁਤ ਹੈ, ਬਲਕਿ ਉਹ ਤਾਂ ਦਿੱਲੀ ਦੇ ਵਿੱਚ ਸਾਡੇ ਕੋਲ ਦਿੱਲੀ ਮਾਡਲ ਹੈ, ਦਿੱਲੀ ਚ ਤਾਂ ਜੇ ਕੋਈ ਆਉਂਦੇ ਨੇ ਸਾਡੇ ਸਕੂਲ ਦਿਖਾਉਂਦੇ ਨੇ, ਪਰ ਹੁਣ ਇੱਧਰ ਵੀ ਉਹਨਾਂ ਨੇ ਜਿਹੜਾ ਮੰਨ ਲਿਆ, ਕਿਉਂਕਿ ਪੈਸਾ ਇਨਵੋਲਵ ਹੈ, 233 ਸਕੂਲ ਕਹਿੰਦੇ ਜੀ ਸਾਡੇ ਇਸ ਦੇ ਅੰਡਰ ਆ ਜਾਣਗੇ, ਤੇ ਸਾਰੇ ਜ਼ਿਲ੍ਹਿਆਂ ਦੇ ਸਕੂਲ ਨੇ, ਸੀਨੀਅਰ ਸੈਕੰਡਰੀ ਸਕੂਲ ਚੁਣੇ ਗਏ ਨੇ ਇਹਦੇ ਚ, ਤੇ ਇਹਦੇ ਚ ਫਾਇਦਾ ਕੀ ਹੋਣਾ ਕਿ ਸਾਰਾ ਕੁਝ ਵਰਲਡ ਕਲਾਸ ਹੋਣਾ ਹੈ, ਫਰਨੀਚਰ ਦੇਣਾ ਹੈ, ਆਊਟਡੋਰ ਜਿਹੜੇ ਆਪਣੇ ਗਰਾਊਂਡ ਹੋਣੇ ਨੇ, ਖੇਡਾਂ ਦੀਆਂ ਸਮਾਰਟ ਜਿਹੜੇ ਕਲਾਸਰੂਮ ਹੋਣੇ ਨੇ, ਕੰਪਿਊਟਰ ਲੈਬੋਰਟਰੀਜ਼, ਮਤਲਬ ਸਾਰੀਆਂ ਐਵਰੀ ਫੈਸਿਲਿਟੀ ਜਿਹੜੀ ਉਹ ਹੋਣੀ ਹੈ। 5 ਸਾਲਾਂ ਦੀ ਇਹ ਸਕੀਮ ਹੈ, ਇਹਦੇ ਚ ਜਿਹੜਾ ਹੈ ਕੇਂਦਰ ਨੇ ਪਾਉਣਾ ਜਿਹੜਾ 18,128 ਕਰੋੜ, ਬਾਕੀ ਸੂਬੇ ਨੇ ਪਾਉਣਾ, ਇਸ ਤਰੀਕੇ ਨਾਲ ਹੈ। ਵੈਸੇ ਪੰਜਾਬ ਦੇ ਵਿੱਚ ਕਿਹਾ ਤਾਂ ਜਾਂਦਾ ਕਿ ਅਸੀਂ ਪਹਿਲੇ ਐਜੂਕੇਸ਼ਨ ਬਹੁਤ ਸੁਧਾਰਤੀ, ਤੇ 18,000 ਸਕੂਲ ਨੇ ਵੈਸੇ ਪੰਜਾਬ ਚ, 100 ਸਕੂਲ ਐਮੀਨੈਂਸ ਬਣਾਏ ਨੇ, ਵਿਰੋਧੀ ਕਹਿੰਦੇ ਨੇ ਪੁਰਾਣੇ ਸਕੂਲਾਂ ਤੇ ਹੀ ਜਿਹੜਾ ਹੈ ਕਲੀ ਕਰਕੇ ਐਮੀਨੈਂਸ ਬਣਾ ਤੇ, ਜਿਵੇਂ ਵਿਰੋਧੀ ਇਹ ਵੀ ਇਲਜ਼ਾਮ ਲਾਉਂਦੇ ਨੇ ਕਿ ਪੁਰਾਣੇ ਜਿਹੜੇ ਨਵੇਂ ਜਿਹੜੇ ਆਮ ਆਦਮੀ ਕਲੀਨਿਕ ਨਹੀਂ, ਉਹ ਵੀ ਪੁਰਾਣੇ ਤੇ ਪੋਚਾ ਫਿਰਿਆ, ਤੋ ਇਹ ਇੱਕ ਪਤਾ ਨਹੀਂ ਵਿਰੋਧੀ ਇਲਜ਼ਾਮ ਲਾਉਂਦੇ ਹੁੰਦੇ ਨੇ ਜਾਂ ਇਹ ਸਿਲਸਿਲਾ ਹੀ ਚੱਲਦਾ ਹੁੰਦਾ, ਇਹ ਤਾਂ ਰੱਬ ਜਾਣਦਾ ਹੈ, ਪਰ ਚੱਲ ਇਹ ਕੁਛ ਰਿਹਾ। ਹਾਂ ਇਹ ਜ਼ਰੂਰ ਹੁੰਦਾ ਹੈ ਕਿ ਇਹਨਾਂ ਸਕੂਲਾਂ ਦੇ ਵਿੱਚ ਇੱਕ ਸਰਵੇ ਜ਼ਰੂਰ ਕਰਾ ਲਿਓ, ਤੁਸੀਂ ਆਪ ਹੀ ਕਰਾ ਲਿਓ, ਜਿਹੜੇ ਇਹ ਕਿਹਾ ਜਾਂਦਾ ਕਿ ਇਹਨਾਂ ਸਕੂਲਾਂ ਚ ਡੀਸੀ ਦਾ ਬੱਚਾ ਵੀ ਪੜ੍ਹਦਾ ਹੈ ਤੇ ਨਾਲ ਚਪੜਾਸੀ ਦਾ ਬੱਚਾ ਵੀ ਪੜ੍ਹਦਾ ਹੈ, ਕੋਈ ਐਸਾ ਸਕੂਲ ਪੰਜਾਬ ਦੇ ਚ ਜਿਹਦੇ ਚ ਡੀਸੀ ਛੱਡੋ ਕਿਸੇ ਐਸਡੀਐਮ ਦਾ ਬੱਚਾ ਪੜ੍ਹਦਾ ਹੋਵੇ, ਚਲੋ ਐਸਡੀਐਮ ਵੀ ਛੱਡੋ, ਕਿਸੇ ਤਹਿਸੀਲਦਾਰ ਦਾ ਬੱਚਾ ਪੜ੍ਹਦਾ ਹੋਵੇ, ਤਹਿਸੀਲਦਾਰ ਵੀ ਛੱਡੋ, ਕਿਸੇ ਥਾਣੇਦਾਰ ਦਾ ਬੱਚਾ ਵੀ ਪੜ੍ਹਦਾ ਹੋਵੇ ਨਾ, ਉਹ ਜ਼ਰੂਰ ਦੱਸਿਓ, ਤਾਂ ਕਿ ਆਪਾਂ ਉਹਦੀ ਲਿਸਟ ਬਣਾ ਕੇ ਲੋਕਾਂ ਨੂੰ ਦੱਸੀਏ, ਭਾਈ ਤੁਸੀਂ ਇੱਧਰ ਕਿਉਂ ਪੜ੍ਹਾਉਂਦੇ ਹੋ, ਸਰਕਾਰੀ ਸਕੂਲਾਂ 'ਚ ਲਾਓ ਬੱਚੇ, ਉੱਥੇ ਇੰਨਾ ਵਧੀਆ ਹੋ ਗਿਆ ਕੰਮ, ਇਹ ਹੋਣਾ ਚਾਹੀਦਾ, ਆਪਦੇ ਆਪਦੇ ਥਾਵਾਂ ਤੇ ਕਰ ਲਓ ਇਕੱਠੇ, ਕਿੱਡੀ ਕੁ ਗੱਲ ਹੈ, ਬਹੁਤ ਸਾਰੇ ਸਕੂਲ ਟੀਚਰ ਨੇ ਉਹ ਦੱਸ ਸਕਦੇ ਨੇ। ਖੈਰ ਹੁਣ ਆਪਾਂ ਅਗਲੀ ਗੱਲ ਕਰੀਏ, ਇਹ ਵੀ ਐਜੂਕੇਸ਼ਨ ਨਾਲ ਸੰਬੰਧਿਤ ਹੈ, ਪਰ ਇਹ ਗੱਲ ਮੈਂ ਤੁਹਾਨੂੰ ਤੀਜੇ ਹਿੱਸੇ 'ਚ ਪੂਰੀ ਦੱਸੂਗਾ, ਕਿਉਂਕਿ ਬ੍ਰੇਕ ਵੱਲ ਨੂੰ ਜਾ ਰਹੇ ਹਾਂ ਆਪਾਂ, ਤੇ ਉਹਦੇ ਚ ਇਹ ਹੈ ਕਿ UGC ਦੇ ਚੇਅਰਮੈਨ ਨੇ ਜਗਦੀਸ਼ ਕੁਮਾਰ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੇ, ਉਹਨਾਂ ਨੇ ਇੱਕ ਇੰਟਰਵਿਊ ਚ ਦੱਸਿਆ ਕਿ ਹੁਣ ਜੇ ਕੋਈ ਹੁਸ਼ਿਆਰ ਬੱਚਾ ਹੈ ਉਹ 2-2.5 ਸਾਲ ਚ BA ਕਰ ਲਿਆ ਕਰੂ, ਉਹਨੂੰ 4 ਸਾਲ ਖਰਾਬ ਕਰਨ ਦੀ ਲੋੜ ਨਹੀਂ ਹੈ, ਖਰਾਬ ਹੀ ਉਹਨਾਂ ਨੇ ਕਿਹਾ, ਉਹ ਆਪਾਂ ਦੱਸਾਂਗੇ ਕਿਵੇਂ ਕੀਤਾ, ਮੈਂ ਅੱਗੇ ਜਾ ਕੇ ਦੱਸਦਾ। ਤੇ ਨਾਲੇ ਇੱਕ ਖਬਰ ਬੰਬੇ ਹਾਈ ਕੋਰਟ ਦੀ ਹੈ, ਅਸਰ ਸਭ ਤੇ ਪੈਣਾ, ਉਹਦਾ ਪ੍ਰੈਸੀਡੈਂਟ ਬਣ ਜਾਂਦੇ ਨੇ ਕੋਰਟ ਦੇ, ਉਹ ਕਹਿੰਦੇ ਜੇ ਕੁੜੀ ਜਿਹੜੀ ਹੈ ਨਾਬਾਲਗ ਹੈ, ਜਿਹੜੀ ਪਤਨੀ ਜੇ ਉਹ 18 ਸਾਲ ਤੋਂ ਘੱਟ ਹੈ, ਨਾਬਾਲਗ ਹੈ, ਔਰ ਚਾਹੇ ਉਹਦੀ ਮਰਜ਼ੀ ਵੀ ਹੋਵੇ, ਜੇ ਉਹਦੇ ਨਾਲ ਕੋਈ ਪਤੀ ਸੰਬੰਧ ਬਣਾਉਂਦਾ ਹੈ ਉਹ ਵੀ ਰੇਪ ਦੇ ਵਿੱਚ ਕੰਸਿਡਰ ਹੋਏਗਾ, ਇਹ ਕੋਰਟ ਨੇ ਕਿਹਾ। 2 ਖਬਰਾਂ, ਇੱਕ ਰਾਹੁਲ ਗਾਂਧੀ ਦੀ, ਇੱਕ ਮੋਦੀ ਸਾਹਿਬ ਦੀ, ਦੋਨਾਂ ਦੇ, ਇੱਕ ਦਾ ਜਹਾਜ਼ ਖਰਾਬ ਹੋ ਗਿਆ, ਇੱਕ ਦਾ ਵੈਸੇ ਰੋਕ ਲਿਆ। ਰਾਹੁਲ ਗਾਂਧੀ ਦਾ ਹੈਲੀਕਾਪਟਰ ਝਾਰਖੰਡ ਦੇ ਵਿੱਚ
ਜਿਹੜਾ ਰੋਕ ਲਿਆ, ਕਲੀਅਰੈਂਸ ਨਹੀਂ ਮਿਲੀ। ਮੋਦੀ ਸਾਹਿਬ ਦਾ ਝਾਰਖੰਡ ਦੇ ਵਿੱਚ ਜਹਾਜ਼ ਖਰਾਬ ਹੋ ਗਿਆ, 2 ਘੰਟੇ ਖੜੇ ਰਹੇ, ਇਹ ਗੱਲ ਕਰਾਂਗੇ। ਤੇ ਕ੍ਰਿਕਟ ਦੀ ਗੱਲ ਕਰਨੀ ਹੈ, ICICI ਇੰਟਰਨੈਸ਼ਨਲ ਕ੍ਰਿਕਟ ਜਿਹੜੀ ਹੈ ਬੋਰਡ ਨੇ ਕਿਹਾ ਕਿ ਵੀ ਤੁਸੀਂ ਆਹ ਜਿਹੜੀ ਚੈਂਪੀਅਨ ਟਰਾਫੀ ਲੈ ਕੇ ਪਾਕਿਸਤਾਨ ਵਾਲੇ ਥਾਂ ਥਾਂ ਫਿਰਦੇ ਨੇ, ਇਹ ਪਾਕਿਸਤਾਨ ਆਕੂਪਾਈ ਕਸ਼ਮੀਰ ਚ ਨਹੀਂ ਜਾਣਾ ਤੁਸੀਂ। ਸ਼੍ਰੋਮਣੀ ਕਮੇਟੀ ਨੇ ਆਪਣਾ ਕੱਲ ਸਥਾਪਨਾ ਦਿਵਸ ਮਨਾਇਆ, 104 ਸਾਲ ਹੋ ਗਏ ਨੇ, ਉਹਦੀ ਵੀ ਗੱਲ ਕਰਾਂਗੇ। ਇੱਕ ਹਾਈਕੋਰਟ ਦੀ ਹੋਰ ਖਬਰ ਲਵਾਂਗੇ, ਇਹ ਵੀ ਇਹ ਮੱਧ ਪ੍ਰਦੇਸ਼ ਹਾਈਕੋਰਟ ਨੇ, ਇਹਦੇ ਵੀ ਬਹੁਤ ਅਸਰ ਹੈ। ਆਮ ਤੌਰ ਤੇ ਘਰਾਂ ਚ ਲੜਾਈ ਹੁੰਦੀ ਹੈ ਕਿ ਜਿਹੜੀ ਜਦੋਂ ਕੁੜੀ ਜਿਹੜੀ ਸਰਵਿਸ ਕਰਦੀ ਹੈ, ਪਤਨੀ ਉਹਦਾ ਵਿਆਹ ਹੋ ਜਾਂਦਾ ਹੈ, ਪਤੀ ਕਹਿੰਦਾ ਨਹੀਂ ਤੂੰ ਮੇਰੇ ਮਾਪਿਆਂ ਦੀ ਸੇਵਾ ਕਰ, ਤੂੰ ਜੋਬ ਛੱਡ ਦੇ। ਜੇ ਪਤੀ ਜੋਬ ਛੱਡਣ ਲਈ ਮਜਬੂਰ ਕਰਦਾ ਹੈ, ਕੋਰਟ ਕਹਿੰਦੀ ਇਹ ਵੀ ਤਸ਼ੱਦਦ ਹੈ। ਤੋ ਇਹ ਵੀ ਗੱਲ ਹੈ ਵੀ ਤੁਸੀਂ ਮਜਬੂਰ ਨਹੀਂ ਕਰ ਸਕਦੇ ਕੁੜੀ ਨੂੰ ਵੀ ਉਹ ਜੋਬ ਛੱਡੇ। ਦੇਖੋ ਆਮ ਘਰਾਂ ਚ ਦੇਖਣ ਨੂੰ ਮਿਲਦਾ ਕਿ ਜਦੋਂ ਲੜਕੀ ਦਾ ਵਿਆਹ ਹੋ ਜਾਂਦਾ ਹੈ ਤੇ ਲੜਕੀ ਸਰਵਿਸ ਕਰ ਰਹੀ ਹੁੰਦੀ ਹੈ, ਉਸਨੂੰ ਬਹੁਤ ਵਾਰ ਪਤੀ ਜਾਂ ਪਤੀ ਦੇ ਘਰ ਦੇ ਉਹਦੇ ਸਸੁਰਾਲ ਵਾਲੇ ਇਹ ਕਹਿੰਦੇ ਨੇ ਕਿ ਆਪਣੇ ਘਰ ਚ ਕਿਹੜੀ ਗੱਲ ਦੀ ਕਮੀ ਹੈ, ਆਪਣੇ ਘਰ ਦੀਆਂ ਕੁੜੀਆਂ ਘਰੇ ਰਹਿੰਦੀਆਂ ਹੁੰਦੀਆਂ ਨੇ, ਨੌਕਰੀ ਨਹੀਂ ਕਰਦੀਆਂ, ਤੂੰ ਆ ਨੌਕਰੀ ਵਾਲਾ ਕੰਮ ਛੱਡ, ਘਰੇ ਰਹਿ। ਤੇ ਕੁੜੀ ਜਿਹਨੇ ਪੜ੍ਹਾਈ ਲਿਖਾਈ ਕਰਕੇ ਮਿਹਨਤ ਕਰਕੇ ਨੌਕਰੀ ਲਈ ਹੁੰਦੀ ਹੈ, ਉਹ ਨੌਕਰੀ ਛੱਡਣ ਨੂੰ ਤਿਆਰ ਨਹੀਂ ਹੁੰਦੀ। ਆਮ ਤੌਰ ਤੇ ਇਹ ਲੜਾਈ ਝਗੜੇ ਦਾ ਕਾਰਨ ਬਣਦਾ ਦੇਖਿਆ ਗਿਆ। ਇਸੇ ਕਿਸਮ ਦਾ ਇੱਕ ਕੇਸ ਮੱਧ ਪ੍ਰਦੇਸ਼ ਹਾਈਕੋਰਟ ਦੇ ਵਿੱਚ ਆਇਆ ਸੀ। 33 ਸਾਲ ਦੀ ਔਰਤ ਹੈ, ਉਹਦੇ ਨਾਲ ਝਗੜਾ ਸ਼ੁਰੂ ਹੋ ਗਿਆ ਵੀ ਤੂੰ ਨੌਕਰੀ ਛੱਡ ਦੇ। 33 ਸਾਲ ਦਾ ਮਤਲਬ ਕਈ ਸਾਲ ਹੋ ਗਏ ਝਗੜੇ ਚੱਲਦੇ ਨੂੰ, ਤੇ ਆਖਿਰ ਉਹਨੇ ਫਿਰ ਜਦੋਂ ਨਹੀਂ ਹਟੇ ਤੇ ਉਹਨੇ ਤਲਾਕ ਦਾ ਕੇਸ ਕਰਤਾ ਤੇ ਇਸ਼ੂ ਬਣਾਇਆ ਨੌਕਰੀ ਛੱਡਣ ਵਾਲਾ, ਤੇ ਵੀ ਇਹ ਮੈਨੂੰ ਹਰ ਰੋਜ਼ ਤੰਗ ਕਰਦੇ ਨੇ। ਕੋਰਟ ਕੁੜੀ ਦੇ ਹੱਕ ਦੇ ਵਿੱਚ ਗਈ, ਹਾਲਾਂਕਿ ਜਿਹੜੀ ਇੱਕ ਅਦਾਲਤ ਫੈਮਿਲੀ ਕੋਰਟ ਹੁੰਦੀ ਹੈ ਉਹਨੇ ਔਰਤ ਦਾ ਜਿਹੜਾ ਕੇਸ ਸੀ ਉਹ ਖਾਰਜ ਕਰਤਾ ਸੀ, ਤਾਂ ਹੀ ਉਹ ਹਾਈਕੋਰਟ ਚ ਗਈ। ਹਾਈਕੋਰਟ ਕਹਿੰਦੀ ਨਹੀਂ, ਜਿਹੜਾ ਨੌਕਰੀ ਛੱਡਣ ਲਈ ਮਜਬੂਰ ਕਰਨਾ ਹੈ ਇਹ ਵੀ ਇੱਕ ਕਿਸਮ ਦਾ ਤਸ਼ੱਦਦ ਹੈ ਔਰਤ ਤੇ, ਤੇ ਇਸ ਕਰਕੇ ਉਹਦੀ ਜਿਹੜੀ ਅਰਜ਼ੀ ਮਨਜ਼ੂਰ ਕਰਦੇ ਆ, ਤੇ ਇਹਨੂੰ ਇਸ ਕਰਕੇ ਨਹੀਂ ਕਹਿ ਸਕਦੇ ਕਿ ਸਾਰਾ ਕੁਛ ਹੈ ਤੇ ਇਹਨੂੰ ਔਰਤ ਨੂੰ ਨੌਕਰੀ ਛੱਡਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਇਹ ਕੇਸ ਨੇ ਕਾਫੀ ਇੰਪੈਕਟ ਪਾਉਣਾ ਹੈ ਸਮਾਜ ਤੇ। ਇੱਕ ਸਾਡਾ ਜਿਹੜੇ ਪੰਜਾਬੀ ਸਮਾਜ ਤੇ ਬਹੁਤ ਵੱਡਾ ਇੰਪੈਕਟ ਪਾਇਆ ਸੰਸਥਾ ਨੇ, ਆਪਣੀ ਕਿਸਮ ਦੀ ਇਹ ਪਹਿਲੀ ਸੰਸਥਾ, ਔਰ ਸੰਸਥਾ ਵੀ ਬਹੁਤ ਵੱਡੀ ਹੈ ਔਰ ਉਹਦੀ ਉਮਰ ਹੋ ਗਈ 144 ਸਾਲਾਂ ਦੀ। 1920 ਦੇ ਵਿੱਚ ਇਹ ਸੰਸਥਾ ਬਣੀ ਸੀ। ਅਸਲ ਦੇ ਵਿੱਚ ਜਦੋਂ ਸਿੱਖਾਂ ਦਾ ਰਾਜ ਚਲਿਆ ਗਿਆ ਨਾ ਤੇ ਅੰਗਰੇਜ਼ ਆ ਗਏ, ਆਏ ਕਿਵੇਂ ਮਰਜ਼ੀ, ਗਦਾਰਾਂ ਕਰਕੇ ਆਏ, ਉਹ ਗਦਾਰਾਂ ਦੀ ਕਿਹੜਾ ਕਮੀ ਹੈ ਇੱਥੇ, ਉਹ ਗੱਲਾਂ ਛੱਡੋ। ਤੇ ਜਦੋਂ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ, ਜਦੋਂ ਫੌਜਾਂ ਹਾਰ ਗਈਆਂ ਨਾ ਉਦੋਂ ਬਾਅਦ ਲੋਕਾਂ ਦੇ ਮਨਾਂ ਚ ਮਾਯੂਸੀ ਸੀ, ਬੜਾ ਕੁਛ ਸੀ, ਫਿਰ ਉਹਨਾਂ ਚ ਇੱਕ ਲਹਿਰ ਚੱਲੀ ਸੀ ਗੁਰਦੁਆਰਾ ਸੁਧਾਰ ਲਹਿਰ, ਕਿਉਂਕਿ ਅੰਗਰੇਜ਼ਾਂ ਨੇ ਸਿੱਧੇ ਜਾਂ ਸਿੱਧੇ ਤਰੀਕੇ ਨਾਲ ਕਬਜ਼ੇ ਕਰ ਲਏ ਸੀ ਗੁਰੂ ਧਾਮਾਂ ਤੇ। ਉਹਨਾਂ ਨੂੰ ਛਡਾਉਣ ਲਈ ਇਹ ਲੈ, ਕਿਉਂਕਿ ਉੱਥੇ ਉਹਨਾਂ ਨੇ ਆਪਦੀ ਮਨ ਮਰਜ਼ੀ ਵਰਤਣੀ ਸ਼ੁਰੂ ਕਰਤੀ, ਜਿਸ ਕਿਸਮ ਦੇ ਪਖੰਡ ਉਹਨਾਂ ਨੇ ਉੱਥੇ ਸ਼ੁਰੂ ਕਰਤੇ, ਸਿੱਖੀ ਨੂੰ ਢਾਹ ਲੱਗ ਰਹੀ ਸੀ। ਤੇ ਉਹ ਫਿਰ ਜਿਹੜੇ ਇਕੱਠੇ ਹੋ ਕੇ ਜਦੋਂ ਇਹ ਮੂਵਮੈਂਟ ਸਿੱਖਾਂ ਨੇ ਚਲਾਈ 1920 ਦੇ ਵਿੱਚ, ਉਹਨਾਂ ਨੇ ਇੱਕ ਸੰਸਥਾ ਬਣਾਈ ਸੀ
ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਚੁਣੀ ਹੋਈ ਸੰਸਥਾ ਹੋਵੇ। 1925 ਚ ਇਹਦਾ ਐਕਟ ਬਣਿਆ ਸੀ, ਫਿਰ ਅੰਗਰੇਜ਼ਾਂ ਨੂੰ ਮਜਬੂਰ ਹੋ ਕੇ ਕਾਨੂੰਨ ਬਣਾਉਣਾ ਪਿਆ ਸੀ। ਸੋ ਉਹਦਾ ਕੱਲ ਦਿਨ ਮਨਾਇਆ ਗਿਆ ਸਥਾਪਨਾ ਦਿਵਸ, ਤੇ ਸਥਾਪਨਾ ਦਿਵਸ ਬਣਾਇਆ ਇਹ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਗੁਰਮਤਿ ਸਮਾਗਮ ਹੋਏ, ਤੇ ਉੱਥੇ ਫਿਰ ਧਾਮੀ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਸਾਰੀ ਗੱਲ ਜਿਹੜੀ ਹੈ ਆਹ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਵੀ ਇਹ ਜਿਹੜਾ ਸਾਡਾ ਇਤਿਹਾਸ ਬੜਾ ਸਾਨਾ ਮਤ ਹੈ, ਇਹਦੇ ਚ ਕੋਈ ਸ਼ੱਕ ਨਹੀਂ। ਜਦੋਂ ਇਹ ਪੂੰਜੀਆਂ ਦੇ ਮੋਰਚੇ ਦੀ ਗੱਲ ਆਉਂਦੀ ਹੈ ਤੇ ਮਹਾਤਮਾ ਗਾਂਧੀ ਦਾ ਜ਼ਿਕਰ ਵੀ ਆਉਂਦਾ, ਤੇ ਜਿਸ ਜਿੰਨੀਆਂ ਕੁਰਬਾਨੀਆਂ ਕੀਤੀਆਂ ਨਾ ਉਸ ਵੇਲੇ ਇਸ ਲਹਿਰ ਨੇ, ਉਹ ਆਪਣੇ ਆਪ ਵਿੱਚ ਲਾਮਿਸਾਲ ਨੇ। ਮਹਾਤਮਾ ਗਾਂਧੀ ਨੇ ਕਿਹਾ ਸੀ ਕਿ ਇਹ ਅਸੀਂ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ ਹੈ, ਇਸ ਲੈਵਲ ਦੀ ਗੱਲ ਸੀ। ਸੋ ਹੁਣ ਉਹ ਕਹਿੰਦੇ ਦੁਬਾਰਾ ਜਿਵੇਂ ਉਸ ਵੇਲੇ ਹੋਇਆ ਸੀ, ਹੁਣ ਵੀ ਸਰਕਾਰਾਂ ਜਿਹੜੀਆਂ ਦਖਲ ਦਿੰਦੀਆਂ ਨੇ, ਤੇ ਉਹਨਾਂ ਨੇ ਹਜ਼ੂਰ ਸਾਹਿਬ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਦੇ ਵਿੱਚ ਪਟਨਾ ਸਾਹਿਬ ਦੇ ਵਿੱਚ ਸਾਰਿਆਂ ਚ ਸਿੱਧੇ ਤੌਰ ਤੇ ਕਬਜ਼ਾ ਕਰ ਲਿਆ, ਜਾਣੀ ਇਹਨਾਂ ਨੇ ਇਹ ਕਿਹਾ। ਹਾਲਾਂਕਿ ਇਹਦੇ ਬਹੁਤ ਸਾਰੇ ਸਵਾਲ ਜਵਾਬ ਹੋ ਸਕਦੇ ਨੇ ਕਿ ਇਹ ਤਾਂ ਕਬਜ਼ਾ ਹੁਣ ਥੋੜੀ ਹੋਇਆ, ਇਹ ਤਾਂ ਜਦੋਂ ਤੁਸੀਂ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਸੀ ਉਸ ਵੇਲੇ ਵੀ ਤਾਂ ਤੁਸੀਂ ਆਪ ਨਾਲ ਜਾਂਦੇ ਸੀ। ਮਨਜਿੰਦਰ ਸਿੰਘ ਸਿਰਸਾ ਅਕਾਲੀ ਦਲ ਦਾ ਬੰਦਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਤੇ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਲੜਿਆ ਸੀ, ਕਮਲ ਦੇ ਫੁੱਲ ਤੇ ਲੜਿਆ ਸੀ। ਸੋ ਇਹ ਤਾਂ ਦਿੱਲੀ ਦੀ ਚੋਣ ਲੜਿਆ ਸੀ, ਬੜਾ ਕੁਛ ਕਿਹਾ ਜਾ ਸਕਦਾ। ਖੈਰ ਆਪਾਂ ਹੁਣ ਅੱਗੇ ਵਧੀਏ। ਅਗਲੀ ਜਿਹੜੀ ਖਬਰ ਹੈ ਉਹ ਕ੍ਰਿਕਟ ਦੇ ਨਾਲ ਸੰਬੰਧਿਤ ਜਾਂ ਪਾਕਿਸਤਾਨ ਨਾਲ ਸੰਬੰਧਿਤ ਕਹਿ ਲਓ ਉਹ ਬਣਦੀ ਹੈ। ਪਾਕਿਸਤਾਨ ਨਾਲ ਸੰਬੰਧਿਤ ਇਸ ਕਰਕੇ ਹੈ ਕਿ ਪਾਕਿਸਤਾਨ ਦੇ ਵਿੱਚ ਇਸ ਵਾਰ ਚੈਂਪੀਅਨ ਟਰਾਫੀ ਹੋਣੀ ਹੈ, ਜਿਹੜੀ ਕ੍ਰਿਕਟ ਦੀ ਜਿਹੜੀ ਚੈਂਪੀਅਨ ਟਰਾਫੀ ਹੈ ਉਹਦਾ ਮੇਜ਼ਬਾਨ ਜਿਹੜਾ ਹੈ ਉਹ ਪਾਕਿਸਤਾਨ ਹੈ। ਉੱਥੇ ਚੈਂਪੀਅਨ ਟਰਾਫੀ ਗਈ ਹੈ ਤੇ ਹੁਣ ਇਹ ਥਾਂ ਥਾਂ ਤੇ ਘੁਮਾ ਰਹੇ ਨੇ, ਤੇ ਉਹ ਫਿਰ ਉਹਨਾਂ ਦਾ ਪ੍ਰੋਗਰਾਮ ਜਿਹੜਾ ਹੈ ਪਾਕਿਸਤਾਨੀ ਆਕੂਪਾਈ ਕਸ਼ਮੀਰ ਹੈ ਜਿਹੜਾ ਉਹਦੇ ਚ ਵੀ ਜਾਣਦਾ, ਤੇ ਉੱਥੇ ਉਹਨਾਂ ਦੇ ਤਿੰਨ ਸ਼ਹਿਰ ਨੇ ਜਿੱਥੇ ਇਹਨਾਂ ਨੇ ਲੈ ਕੇ ਜਾਣ ਦਾ ਪ੍ਰੋਗਰਾਮ ਸੀ, ਸਕਰਾਦੂ, ਪੂੰਜਾ ਤੇ ਮੁਜ਼ੱਫਰਾਬਾਦ। ਲੇਕਿਨ ਭਾਰਤੀ ਕ੍ਰਿਕਟ ਬੋਰਡ ਹੈ ਜਿਹੜਾ ਉਸਨੇ BCCI ਨੇ ਇਹ ਤੇ ਇਤਰਾਜ਼ ਕੀਤਾ, ਤੇ ਇਸ ਕਰਕੇ ICC ਨੇ ਰੋਕ ਲਗਾ ਦਿੱਤੀ ਤੇ ਕਿ ਤੁਸੀਂ ਉੱਥੇ ਨਾ ਲੈ ਕੇ ਜਾਓ। ਤੁਹਾਨੂੰ ਯਾਦ ਹੀ ਹੋ ਕਿ ਭਾਰਤ ਨੇ ਇਤਰਾਜ਼ ਉਠਾਇਆ ਹੋਇਆ ਹੈ ਕਿ ਅਸੀਂ ਪਾਕਿਸਤਾਨ ਚ ਚੈਂਪੀਅਨ ਟਰਾਫੀ ਨਹੀਂ ਖੇਡਣ ਆਗੇ, ਜਿਹੜੇ ਮੈਚ ਪਾਕਿਸਤਾਨ ਚ ਹੋਣੇ ਨੇ, ਜੇ ਸਾਡਾ ਮੈਚ ਕਰਾਉਣਾ ਹੈ ਤਾਂ ਦੁਬਈ ਚ ਕਰਾ ਦਿਓ, ਪਾਕਿਸਤਾਨ ਨਹੀਂ ਅਸੀਂ ਜਾਣਾ, ਸਿਕਿਉਰਿਟੀ ਰੀਜ਼ਨ ਉਹਨਾਂ ਨੇ ਦੱਸਿਆ। ਖੈਰ ਮੈਂ ਇੱਥੇ ਇਹ ਵੀ ਦੱਸਦਾ ਤੁਹਾਨੂੰ, ਜੇ ਕ੍ਰਿਕਟ ਦੀ ਗੱਲ ਚੱਲੀ ਹੈ ਤੇ ਸਾਊਥ ਅਫਰੀਕਾ ਨਾਲ ਚੱਲ ਰਹੀ ਸੀ T20 ਦੀ ਸੀਰੀ, ਉਹ ਭਾਰਤ ਨੇ ਜਿੱਤ ਲਈ ਹੈ, ਤੇ ਇਹ ਜਿਹੜਾ ਚੌਥਾ ਮੈਚ ਸੀ ਉਹ ਵੀ ਜਿੱਤ ਲਿਆ। ਔਰ ਤਿਲਕ ਵਰਮਾ ਨੇ ਬੜੇ ਕਮਾਲ ਦੀ, ਤੇ ਸੰਜੂ ਸੈਮਸਨ ਨੇ, ਦੋਨਾਂ ਨੇ ਇੱਕ ਕਿਸਮ ਦਾ ਇਤਿਹਾਸ ਹੀ ਰਚਤਾ ਜਿਸ ਤਰੀਕੇ ਨਾਲ ਉਹ ਖੇਡੇ ਨੇ। ਤੇ T20 ਸੀਰੀਜ਼ ਦਾ ਆਖਰੀ ਮੁਕਾਬਲਾ ਸੀ, ਮੈਂ ਦੇਖਿਆ ਥੋੜ੍ਹਾ ਜਿਹਾ ਦੇਖਿਆ, ਤੇ 135 ਰਨਾਂ ਦੇ ਫਰਕ ਨਾਲ T20 ਦੇ ਵਿੱਚ, ਅੱਜ ਕੱਲ੍ਹ T20 ਚ ਰਨ ਜ਼ਿਆਦਾ ਬਣਨ ਲੱਗ ਗਏ ਇਹੀ ਕਹਿ ਸਕਦੇ ਹਾਂ, 3-1 ਨਾਲ ਇਹ ਜਿਹੜਾ ਹੈ ਮੁਕਾਬਲਾ ਉਹਨਾਂ ਨੇ ਜਿੱਤ ਲਿਆ। ਤੇ ਇਹ ਵਾਹਵਾ ਜਿਹੜਾ ਵੱਡੇ ਸਕੋਰ ਨਾਲ ਇਹ ਲੜਾਈ ਜਿਹੜੀ ਹੈ ਉਹ ਜਿੱਤੀ ਹੈ। ਖੈਰ
ਆਪਾਂ ਅਗਲੀ ਖਬਰ, ਦੋ ਖਬਰਾਂ ਜਹਾਜ਼ ਨਾਲ ਹੀ ਸੰਬੰਧਿਤ ਨੇ। ਇੱਕ ਤਾਂ ਮੋਦੀ ਸਾਹਿਬ ਦੇ ਜਹਾਜ਼ ਨਾਲ ਸੰਬੰਧਿਤ ਹੈ। ਮੋਦੀ ਸਾਹਿਬ ਗਏ ਸੀ ਝਾਰਖੰਡ ਅੱਜ ਕੱਲ, ਜਿਹੜੇ ਅਸਲ ਦੇ ਵਿੱਚ ਉਹ ਬਿਹਾਰ ਦੇ ਜਮੋਈ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨ ਗਏ ਸੀ। ਉਦੋਂ ਬਾਅਦ ਉਹਨਾਂ ਨੇ ਜਹਾਜ਼ ਚੜ੍ਹਨਾ ਸੀ, ਜਿਹੜੇ ਵਿਸ਼ੇਸ਼ ਜਹਾਜ਼ ਹੁੰਦਾ ਪੀਐਮ ਲਈ, ਇੰਡੀਅਨ ਏਅਰਫੋਰਸ ਦਾ, ਭਾਰਤੀ ਹਵਾਈ ਸੈਨਾ ਦਾ ਜਹਾਜ਼ ਸੀ, ਤੇ ਜਹਾਜ਼ ਖਰਾਬ ਹੋ ਗਿਆ। ਵੈਸੇ ਇਹ ਬੜੀ ਹੈਰਾਨੀ ਦੀ ਗੱਲ ਹੈ, ਪੀਐਮ ਨੂੰ ਲੈ ਕੇ ਜਾਣਾ ਹੋਵੇ, ਇਹ ਤਾਂ ਚਲੋ ਲੈਂਡ ਕੀਤਾ ਜਹਾਜ਼ ਹੈ, ਕਿਤੇ ਉੱਤੇ ਖਰਾਬ ਹੋ ਜਾਏ, ਬੜੀ ਜਿਹੜੀ ਹੈ ਕੋਈ ਵੀ ਘਟਨਾ ਵਾਪਰ ਸਕਦੀ ਹੈ। ਤਾਂ ਇਹ ਜਹਾਜ਼ ਖਰਾਬ ਹੋ ਗਿਆ ਔਰ 2 ਘੰਟੇ ਮੋਦੀ ਸਾਹਿਬ ਨੂੰ ਜਹਾਜ਼ 'ਚ ਬੈਠਣਾ ਪਿਆ। ਉੱਥੇ ਇਹ ਝਾਰਖੰਡ ਦਾ ਦਿਓਘਰ ਹਵਾਈ ਅੱਡਾ ਹੈ ਜਿੱਥੇ ਇਹ ਸਾਰੀ ਘਟਨਾ ਵਾਪਰੀ ਹੈ। ਇਹ ਕਾਫੀ ਜਿਹੜਾ ਹੈ ਵੱਡਾ ਜਿਹੜਾ ਹੈ ਇਹ ਗਲਤੀ ਮੰਨੀ ਜਾ ਰਹੀ ਹੈ, ਬਾਕੀ ਤਾਂ ਜਾਂਚ ਤੋਂ ਬਾਅਦ ਪਤਾ ਲੱਗੂ। ਲੇਕਿਨ ਇੱਥੇ ਇਹ ਮੋਦੀ ਸਾਹਿਬ ਨੂੰ 2 ਘੰਟੇ ਇੰਤਜ਼ਾਰ ਕਰਨਾ ਪਿਆ। ਦੂਜੀ ਖਬਰ ਰਾਹੁਲ ਗਾਂਧੀ ਦੀ ਹੈ। ਰਾਹੁਲ ਗਾਂਧੀ ਜਿਹੜੇ ਨੇ, ਉਹਨਾਂ ਦਾ ਹੈਲੀਕਾਪਟਰ, ਉਹ ਵੀ ਝਾਰਖੰਡ ਗਏ ਸੀ, ਝਾਰਖੰਡ ਦੇ ਗੋਂਡਾ ਦੇ ਵਿੱਚ ਸੀ ਉਹਨਾਂ ਦਾ ਰੈਲੀ, ਉੱਥੇ ਗਏ, ਉਹਨਾਂ ਦਾ ਹੈਲੀਕਾਪਟਰ ਖਰਾਬ ਹੋ ਗਿਆ। ਹੈਲੀਕਾਪਟਰ ਖਰਾਬ ਨਹੀਂ ਹੋਇਆ, ਰੋਕ ਲਿਆ ਗਿਆ, ਉਹਨਾਂ ਨੂੰ ਕਲੀਅਰੈਂਸ ਨਹੀਂ ਮਿਲੀ। ਦੇਖੋ ਜੋ ਵੀ ਹੁੰਦਾ, ਕਲੀਅਰੈਂਸ ਤੋਂ ਬਿਨਾਂ ਨਹੀਂ ਚੱਲ ਸਕਦੇ, ਉਹਨਾਂ ਨੂੰ ਵੀ 2 ਘੰਟੇ ਉਡੀਕ ਕਰਨੀ ਪਈ। ਹੁਣ ਰੌਲਾ ਇਹ ਹੈ ਕਿ ਜਿਹੜੀ ਕਾਂਗਰਸ ਪਾਰਟੀ ਇਹ ਕਹਿ ਰਹੀ ਹੈ ਵੀ 2 ਘੰਟੇ ਇਹਨਾਂ ਨੂੰ, ਜਿਹੜਾ ਇਹਨਾਂ ਦੇ ਜਹਾਜ਼ ਨੂੰ ਰੋਕਿਆ ਗਿਆ ਹੈ, ਇੱਥੇ ਉਨੀ ਸਿਕਿਉਰਿਟੀ ਤਾਂ ਹੁੰਦੀ ਨਹੀਂ, ਉਹਨਾਂ ਦੀ ਜਾਨ ਨੂੰ ਖਤਰਾ ਪੈਦਾ ਹੋ ਗਿਆ। ਜੋ ਵੀ ਹੈ, ਇਹ ਦੋਨੇ ਘਟਨਾਵਾਂ ਕੱਲ ਵਾਪਰੀਆਂ, ਤੀਜੀ ਵੀ ਵਾਪਰੀ, ਇੱਕ ਉਹ ਆਪ ਹੀ ਦੱਸੀ ਹੈ। ਉਹ ਤਾਂ ਇਹ ਦੱਸਣ ਲਈ ਕਿ ਸਾਡੇ ਦੇਸ਼ ਦੇ ਵਿੱਚ ਕਾਨੂੰਨ ਦਾ ਰਾਜ ਹੈ, ਅਮਿਤ ਸ਼ਾਹ ਨੇ ਤਾਂ ਦੱਸਿਆ। ਅਮਿਤ ਸ਼ਾਹ ਦਾ ਇਹ ਕਹਿਣਾ ਹੈ ਸਾਡੇ ਗ੍ਰਹਿ ਮੰਤਰੀ ਦਾ ਕਿ ਜੀ ਮੇਰੇ ਹੈਲੀਕਾਪਟਰ ਦੀ ਵੀ ਚੈਕਿੰਗ ਕੀਤੀ ਗਈ ਔਰ ਉਹਦਾ ਜਿਹੜਾ ਹੈ ਚੈਕਿੰਗ ਦੇ ਵਿੱਚ ਮੇਰੇ ਬੈਗ ਦੇਖੇ ਗਏ, ਮੇਰਾ ਜਿਹੜਾ ਹੈ ਹੈਲੀਕਾਪਟਰ ਉਹਦੀ ਸਾਰੇ ਦੀ ਜਾਂਚ ਹੋਈ। ਚਲੋ ਇਹ ਗੱਲ ਕਹਿ ਸਕਦੇ ਨੇ, ਕਹਿਣੀ ਵੀ ਚਾਹੀਦੀ ਹੈ, ਆਖਰ ਦੇਸ਼ ਦੇ ਗ੍ਰਹਿ ਮੰਤਰੀ ਦੀ ਜੇ ਦੱਸਣਗੇ ਤਾਂ ਹੀ ਜਿਹੜੀ ਹੈ ਗੱਲ ਲੋਕਾਂ ਚ ਆਊਗੀ, ਵੀ ਇਕੱਲੇ ਵਿਰੋਧੀਆਂ ਦੇ ਨਹੀਂ, ਇਹਨਾਂ ਦੇ ਵੀ ਹੋ ਰਹੇ ਨੇ। ਖੈਰ, ਇੱਕ ਖਬਰ ਜਿਹੜੀ ਹੋਰ ਹੈ ਬੰਬੇ ਹਾਈਕੋਰਟ ਦੀ। ਬੰਬੇ ਹਾਈਕੋਰਟ ਜਿਹੜਾ ਹੈ ਉਹ, ਉਹਨੇ ਇੱਕ ਫੈਸਲਾ ਸੁਣਾਇਆ, ਉਹ ਹੈ ਕਹਿੰਦੇ ਜੇ ਕੋਈ ਕਿਸੇ ਦੀ ਪਤਨੀ, ਵੈਸੇ ਤਾਂ ਨਾਬਾਲਗ ਪਤਨੀ ਦਾ ਹੀ ਜਦੋਂ ਇਹ ਗੱਲ ਆਉਂਦੀ ਹੈ ਉਹ ਕਾਨੂੰਨੀ ਜੁਰਮ ਹੈ, 18 ਸਾਲ ਤੋਂ ਘੱਟ ਵਿਆਹ ਕਰਨੇ ਜੁਰਮ ਹੈ। ਇਹਦਾ ਮਤਲਬ ਪਹਿਲੇ ਜੁਰਮ ਕੀਤਾ ਹੋਇਆ ਜਿਹਨੇ ਵੀ ਇਹ ਕੀਤਾ, ਵਿਆਹ ਕਰਾ ਲਿਆ ਉਹਦੇ ਨਾਲ, ਤੇ ਹੁਣ 25 ਸਾਲਾ ਬੰਦਾ ਹੈ ਜਿਹੜਾ ਜਿਹਦੇ ਨਾਲ ਇਹ ਗੱਲ, ਜਿਹਨੇ ਵਿਆਹ ਕਰਾਇਆ, ਤੇ ਜਿਹੜਾ ਕੇਸ ਗਿਆ ਸਮਝੋ, ਤੇ ਉਹ ਹੈ ਕਿ 25 ਮਈ 2019 ਨੂੰ ਗ੍ਰਿਫਤਾਰ ਹੋਇਆ ਸੀ। ਜਦੋਂ ਬੰਦਾ ਗ੍ਰਿਫਤਾਰ ਹੋਇਆ ਨਾ, ਇਹ ਜਿਹੜੀ ਕੁੜੀ 18 ਸਾਲ ਤੋਂ ਘੱਟ ਸੀ, 31 ਹਫਤੇ ਦੀ ਗਰਭਵਤੀ ਸੀ, ਤੇ ਉਹ ਚਾਹੁੰਦਾ ਸੀ ਕਿ ਇਹ ਅਬੋਰਸ਼ਨ ਕਰਾਵੇ, ਤੋ ਇਸ ਕਰਕੇ ਇਹ ਉਹ ਕੇ ਹਾਈਕੋਰਟ ਚ ਗਏ ਸੀ। ਤੇ ਹੁਣ ਹਾਈਕੋਰਟ ਨੇ ਕੁੜੀ ਦੇ ਹੱਕ ਚ ਫੈਸਲਾ ਦਿੱਤਾ ਹੈ, ਉਹ ਕਹਿੰਦਾ ਵੀ ਉਹਨੇ ਤਾਂ ਰੇਪ ਕੀਤਾ, ਜੇ ਮਰਜ਼ੀ ਵੀ ਹੈ ਜਿਹੜੀ 18 ਸਾਲ ਤੋਂ ਘੱਟ ਹੈ, ਜੇ ਉਹਦੇ ਨਾਲ ਕੋਈ ਸੰਬੰਧ ਬਣਾ ਰਿਹਾ ਪਤੀ, ਤਾਂ ਉਹਨੂੰ ਰੇਪ ਤੇ ਉਹੀ ਉਹਦੀ ਸਜ਼ਾ ਜਿਹੜੀ ਉਹ ਹੋਏਗੀ, 10 ਸਾਲ ਦੀ ਸਜ਼ਾ ਇਹਦੇ ਚ ਜਿਹੜੀ ਹੈ ਹੋ ਸਕਦੀ ਹੈ। ਖੈਰ, ਹੁਣ ਆਪਾਂ ਇੱਕ ਖਬਰ ਮੈਂ ਤੁਹਾਨੂੰ ਹੋਰ ਦੱਸੀ ਸੀ, ਉਹ ਸੀ ਕਿ UGC ਯੂਨੀਵਰਸਿਟੀ ਗ੍ਰਾਂਟ ਕਮਿਸ਼ਨ, ਉਹਨੇ ਇਹ ਕਿਹਾ, ਉਹਨਾਂ ਦੇ ਜਿਹੜੇ ਚੇਅਰਮੈਨ ਨੇ ਜਗਦੀਸ਼ ਕੁਮਾਰ, ਡਾਕਟਰ ਜਗਦੀਸ਼ ਕੁਮਾਰ, ਉਹ ਕਹਿੰਦੇ ਨੇ ਕਿ ਹੁਣ ਇੱਕ ਨਵੀਂ ਨੀਤੀ ਅਸੀਂ ਲੈ ਕੇ ਆ ਰਹੇ ਹਾਂ ਅਗਲੇ ਸਾਲ ਤੋਂ, ਇਹਦੇ ਵਿੱਚ
ਜਿਹੜੀ ਗ੍ਰੈਜੂਏਸ਼ਨ ਦੀ ਡਿਗਰੀ ਹੈ, ਜਿਹੜੀ BA BSc ਜਿਹਨੂੰ ਗ੍ਰੈਜੂਏਸ਼ਨ ਕਹਿੰਦੇ, ਗ੍ਰੈਜੂਏਟ ਹੁੰਦੇ ਆ, ਤੇ ਉਹ ਡਿਗਰੀ ਆਮ ਤੌਰ ਤੇ 4 ਸਾਲ, 3 ਤੋਂ 4 ਸਾਲ ਚ ਹੁੰਦੀ ਹੈ। ਇਹ ਕਹਿੰਦੇ ਹੁਣ 2 ਤੋਂ 2.5 ਸਾਲ ਚ ਹੋ ਜਾ ਕਰੂਗੀ, ਇਹ ਇਸ ਤਰ੍ਹਾਂ ਕਰ ਰਹੇ ਹੈ। ਹਾਂ, ਜੇ ਕੋਈ ਨਲਾਇਕ ਹੈ, ਵਿਦਿਆਰਥੀ ਨਹੀਂ ਕਰ ਸਕਦਾ, ਤਾਂ ਉਹ 3 ਸਾਲ, 4 ਸਾਲ, 5 ਸਾਲ ਤੱਕ ਕਰ ਸਕਦਾ, ਇਹ ਵੀ ਉਹਨੂੰ ਛੂਟ ਦਿੱਤੀ ਗਈ ਹੈ ਕਹਿੰਦੇ। ਲੇਕਿਨ ਜਿਹੜਾ ਹੁਸ਼ਿਆਰ ਵਿਦਿਆਰਥੀ ਹੈ, ਉਹ ਕਿਉਂ ਇੰਨਾ ਟਾਈਮ ਖਰਾਬ ਕਰੇ, ਉਹ ਅੱਗੇ ਵਧੇ, ਤੇ ਉਹਦੇ ਲਈ ਇਹ ਜਿਹੜਾ ਉਹ 2 ਸਾਲ ਦੇ ਵਿੱਚ ਕਰ ਸਕਦਾ। ਪੂਰੀ ਡਿਟੇਲ ਕਹਿੰਦੇ ਅਸੀਂ ਅਗਲੇ ਸਾਲ ਦੱਸਾਂਗੇ। ਵੈਸੇ ਕਹਿੰਦੇ ਇੱਕ ਹੋਰ ਵੀ ਦੱਸਿਆ ਉਹਨਾਂ ਨੇ ਕਿ ਇਹਦੇ ਵਿੱਚ ਬ੍ਰੇਕ ਵੀ ਲਾਈ ਜਾ ਸਕਦੀ ਹੈ, ਜੇ ਕੋਈ ਲੈਣਾ ਚਾਹੁੰਦਾ ਬ੍ਰੇਕ ਲੈ ਸਕਦਾ। ਪਰ ਦੱਸੋ, ਅੱਜ ਕੱਲ ਜਿਹੜੀਆਂ ਡਿਜੀਟਲ ਅਰੈਸਟ ਦੀਆਂ ਜਿਹੜੀਆਂ ਖਬਰਾਂ ਨੇ, ਪਤਾ ਨਹੀਂ ਕਿਉਂ ਲੋਕ ਸਮਝ ਨਹੀਂ ਰਹੇ। ਸਰਕਾਰ ਵੀ, ਮੋਦੀ ਸਾਹਿਬ ਨੇ ਮਨ ਕੀ ਬਾਤ ਦੇ ਵਿੱਚ ਵੀ ਦੱਸਿਆ ਕਿ ਇਸ ਕਿਸਮ ਦੀ ਕੋਈ ਚੀਜ਼ ਨਹੀਂ ਹੁੰਦੀ, ਕੋਈ ਵੀ ਏਜੰਸੀ ਜਿਹੜੀ ਹੈ ਉਹ ਨਹੀਂ ਤੁਹਾਨੂੰ ਪੁੱਛ ਸਕਦੀ, ਪਰ ਹੋ ਹੀ ਜਾਂਦਾ। ਪਹਿਲਾਂ ਲੁਧਿਆਣੇ ਦੇ ਵਿੱਚ ਜਿਹੜੇ ਔਸਵਾਲ ਵਾਲੇ, ਉਹਨਾਂ ਤੋਂ 8 ਕਰੋੜ ਦੀ ਠੱਗੀ ਵੱਜੀ ਸੀ, ਤੇ ਹੁਣ ਇੱਕ ਉੱਥੇ ਲੁਧਿਆਣੇ ਦੇ ਹੀ ਹੈ, ਇਹ ਮਰਚੈਂਟ ਨੇਵੀ ਦਾ ਇੰਜੀਨੀਅਰ, ਉਹਦੇ ਨਾਲ ਠੱਗੀ ਭੱਜੀ ਹੈ। ਕੋਈ ਨਕਲੀ ਇੰਸਪੈਕਟਰ, ਫਰਜ਼ੀ ਇੰਸਪੈਕਟਰ ED ਦਾ, ਉਹਨੇ ਡਰਾਵਾ ਦਿੱਤਾ, ਕਹਿੰਦੇ ਤੁਹਾਡੇ ਅਕਾਊਂਟ ਦੇ ਵਿੱਚ ਕੋਈ ਸ਼ੱਕੀ ਟ੍ਰਾਂਜੈਕਸ਼ਨ ਹੋਈ ਹੈ। ਇਹ ਜਿਹੜਾ ਰਿਟਾਇਰਡ ਇੰਜੀਨੀਅਰ ਹੈ, ਉਹਨੇ ਕਹਿੰਦੇ ਵੀ ਤੁਸੀਂ ਉਹਨੂੰ ਇੱਕ ਕਿਸਮ ਦਾ ਅਰੈਸਟ ਹੀ ਕਰ ਲਿਆ, ਤੇ ਉਹ ਤੋਂ ਇਹਨਾਂ ਨੇ 24 ਲੱਖ ਰੁਪਏ ਜਿਹੜੇ ਨੇ, 24,20,000 ਰੁਪਏ ਠੱਗ ਲਏ। ਸੋ ਇਹ ਹੁਣ ਇਹ ਜਿਹੜਾ ਹਰਵੰਤ ਸਾਹਿਬ ਦਾ ਨੌ ਇੰਜੀਨੀਅਰ ਦਾ, ਇੱਕ ਤਾਂ ਬਜ਼ੁਰਗ ਹੈ, 73 ਸਾਲ ਦਾ, ਤੋਂ ਮੈਨੂੰ ਇਹ ਲੱਗਦਾ ਕਿ ਜਿਹੜੇ ਬਜ਼ੁਰਗ ਨੇ ਨਾ, ਉਹਨਾਂ ਨੂੰ ਸਾਈਬਰ ਦਾ, ਕ੍ਰਾਈਮ ਦਾ ਘੱਟ ਨੌਲੇਜ ਹੈ, ਤੇ ਜਾਂ ਤਾਂ ਉਹਨਾਂ ਦੇ ਬੱਚੇ ਉਹਨਾਂ ਨੂੰ ਦੱਸਣ, ਤੇ ਉਹ ਇਹਨਾਂ ਨੂੰ ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਮਤਲਬ ਇਹ ਸ਼ਿਕਾਰ ਬਣਾ ਰਹੇ ਨੇ। ਨਹੀਂ ਤਾਂ ਇਸ ਤਰ੍ਹਾਂ ਦਾ ਕਿਵੇਂ ਹੈ, ਉਹ ਕੌਣ, ਕਿਹੜੀ ਏਜੰਸੀ ਇਸ ਤਰ੍ਹਾਂ ਕਰ ਲੂਗੀ, ਬਾਕੀ ਕੋਈ ਪਤਾ ਨਹੀਂ ਲੱਗਦਾ। ਤਰੀਕੇ ਠੱਗਾਂ ਦੇ ਬੜੇ ਨੇ। ਇੱਕ ਆ ਯੂਪੀ ਦੇ ਵਿੱਚ, ਯੂਪੀ ਸਰਕਾਰ ਦਾ ਇੱਕ ਮੰਤਰੀ ਹੈ, ਕੈਬਨਿਟ ਮੰਤਰੀ ਹੈ ਉਹ, ਨੰਦ ਗੋਪਾਲ ਨੰਦੀ, ਸਾਈਬਰਾਂ ਨੇ ਉਹਨੂੰ ਠੱਗ ਲਿਆ। ਸਾਈਬਰ ਠੱਗ ਕਿਹੜੇ ਘੱਟ ਨੇ, ਉਹਨਾਂ ਨੇ ਜਿਹੜਾ ਹੈ ਇੱਕ ਜਿਹੜਾ ਅਕਾਊਂਟ ਹੈ ਉਹਨਾਂ ਦਾ, ਰਤੇਸ਼ ਸ਼੍ਰੀਵਾਸਤਵ, 2 ਕਰੋੜ ਤੇ 8 ਲੱਖ ਰੁਪਏ ਉਦੋਂ ਟ੍ਰਾਂਸਫਰ ਕਰਾ ਲਏ। ਜਿਹੜੀ ਤੁਸੀਂ ਦੇਖੋ, ਉਹ ਅਸਲ ਦਾ ਮੁੰਡਾ ਜਿਹੜਾ ਉਹਦੇ ਨੰਬਰ ਤੇ ਫੋਟੋ ਲਾ ਕੇ ਕਹਿੰਦੇ ਜੀ, ਆਪ ਹੀ ਕਹਿਤਾ ਨਾ ਮੁੰਡੇ ਦਾ ਟ੍ਰਾਂਸਫਰ ਕਰਕੇ ਵੀ ਇਹਨੂੰ ਮੈਨੂੰ ਪੈਸੇ ਚਾਹੀਦੇ ਨੇ। ਜਿਹੜਾ ਇਹੋ ਜਿਹਾ ਕੁਛ ਤਾਂ ਚੱਲ ਰਿਹਾ, ਲੋਕਾਂ ਨੂੰ ਵਟਸਐਪ ਨੰਬਰ ਦੇਣ ਲੱਗੇ 100 ਵਾਰ ਸੋਚਣ ਦੀ ਲੋੜ ਹੈ। ਬਹੁਤ ਵਾਰ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀ ਗੱਲ ਤੋਂ ਬਚੋ, ਬਹੁਤ ਠੱਗੀਆਂ ਵੱਜ ਰਹੀਆਂ ਨੇ, ਸਾਈਬਰ ਕ੍ਰਾਈਮ ਵੱਧ ਰਿਹਾ ਹੈ। ਸਦੀਕੀ ਦੇ ਗੋਲੀ ਚੱਲੀ ਸੀ, ਤੁਹਾਨੂੰ ਪਤਾ, ਲਾਰੈਂਸ ਬਿਸ਼ਨੋਈ ਦੇ ਜਿਹੜੇ ਸੀ, ਜਿਹੜੇ ਬੰਦੇ ਨੇ ਮਾਰੀ ਗੋਲੀ, ਉਹਨੇ ਪੁਲਿਸ ਨੂੰ ਬੜੇ ਜਿਹੜੇ ਨੇ ਬੜੇ, ਬਾਬਾ ਸਦੀਕੀ ਨੂੰ ਮਾਰਨ ਤੋਂ ਬਾਅਦ ਜੋ ਉਹਨੇ ਕੀਤਾ, ਸ਼ਿਵ ਕੁਮਾਰ ਨੇ ਦੱਸਿਆ, ਜਿਹੜਾ ਪੰਜਾਬ ਤੋਂ ਫੜਿਆ ਸੀ, ਤੇ ਉਹ ਹੈਰਾਨੀ ਆ। ਉਹ ਕਹਿੰਦਾ ਗੋਲੀ ਮਾਰ ਕੇ ਮੈਂ ਉੱਥੇ ਹੀ ਚਲਿਆ ਗਿਆ, ਦੁਬਾਰਾ ਆਪਦਾ ਮੋਬਾਈਲ ਤੇ ਆਪਦੇ ਹਥਿਆਰ ਸਿੱਟੇ, ਤੇ ਮੈਂ 20 ਮਿੰਟ ਉੱਥੇ ਹੀ ਰਿਹਾ ਵੀ ਕਰ ਕੀ ਰਹੇ ਨੇ। ਤੇ ਆਪਣੇ ਗੌਤਮ ਆ ਉਹਦਾ ਨਾਮ, ਗੌਤਮ ਨੇ ਕਹਿੰਦਾ ਮੈਂ ਜਿਹੜਾ ਜਿਹੜਾ ਇਹ ਸ਼ੂਟਰ ਸੀ,
ਕਹਿੰਦੇ ਮੈਂ ਤਾਂ ਉੱਥੇ ਜਿਹੜਾ ਦੇਖਿਆ ਵੀ ਫਿਰ ਜਦੋਂ ਉਹਨੂੰ ਲੈ ਕੇ ਗਏ ਨੇ ਹਸਪਤਾਲ, ਉਦੋਂ ਬਾਅਦ ਯਾਨੀ ਆਮ ਤੌਰ ਤੇ ਹੁੰਦਾ ਇਹ ਇਸ ਤਰ੍ਹਾਂ, ਯਾਨੀ ਸਮਾਂ ਉਹ ਤੋਂ ਪਤਾ ਲੱਗਦਾ ਹੈ। ਇਹ ਤਾਂ ਦੇਖਣ ਵਾਲੀ ਗੱਲ ਹੈ ਕਿ ਤੁਸੀਂ ਬੜੇ ਅਜੀਬ ਕਿਸਮ ਦੀਆਂ ਕਹਾਣੀਆਂ ਕਈ ਖਬਰਾਂ ਆਉਂਦੀਆਂ ਨੇ, ਦੱਸਣ ਲੱਗੇ ਵੀ ਸ਼ਰਮ ਆਉਂਦੀ ਹੈ। ਮਤਲਬ ਪਰ ਕਰੀਏ ਕੀ, ਕਿਉਂਕਿ ਦੁਨੀਆ ਹੈ, ਉਹਦੇ ਜੋ ਕੁਛ ਵਾਪਰਦਾ ਮੀਡੀਆ ਨੂੰ ਦੱਸਣਾ ਪੈਂਦਾ ਹੈ। ਹੁਣ ਇੱਕ ਚੰਡੀਗੜ੍ਹ ਦੀ ਹੈ, ਚੰਡੀਗੜ੍ਹ ਦੀ ਖਬਰ ਹੈ, ਤੁਸੀਂ ਹੈਰਾਨ ਹੋ ਜਾਓਗੇ ਇਹ ਖਬਰ ਸੁਣ ਕੇ। ਤੇ ਉਹਨੇ ਹਾਈ ਕੋਰਟ ਦੇ ਵਿੱਚ ਕੇਸ ਸੀ, ਇੱਕ ਔਰਤ ਨੇ ਕੇਸ ਕੀਤਾ। ਹੋਇਆ ਕੀ ਸੀ ਕਿ ਇੱਕ ਔਰਤ ਆਪਦੇ ਪ੍ਰੇਮੀ ਦੇ ਨਾਲ, ਮੈਰਿਡ ਔਰਤ, ਉਹਨੇ ਇੱਕ ਆਪਦਾ 2 ਸਾਲ ਦਾ ਬੱਚਾ, 2 ਸਾਲ ਦਾ ਬੱਚਾ ਯਾਨੀ ਪ੍ਰੇਮੀ ਨੇ ਤੋਂ ਉਹਦਾ ਸ਼ੋਸ਼ਣ ਕਰਵਾਇਆ, 2 ਸਾਲ ਦੇ ਮਾਸੂਮ ਦਾ। ਸੋਚਣ ਵਾਲੀ ਗੱਲ ਹੈ। ਤੇ ਉਹ ਕਿਉਂਕਿ ਪ੍ਰੇਮੀ ਇਹ ਚਾਹੁੰਦਾ ਸੀ, ਇਹ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ ਪਰਵਰਟਡ ਹੁੰਦੇ ਨੇ, ਔਰ ਨਾ ਸਿਰਫ ਇਹ ਹੋਇਆ, ਉਹਦੀ ਵੀਡੀਓ ਵੀ ਬਣਾ ਲਈ। ਤੇ ਜਦੋਂ ਇਹ ਉਹਦੇ ਪਤੀ ਨੇ ਦੇਖ ਲਈ ਕਿਤੇ ਮੋਬਾਈਲ ਦੇ ਵਿੱਚ, ਜਦੋਂ ਉਹਨੇ ਇਹ ਕਾਰਵਾਈ ਦੇਖੀ, ਉਹਨੇ ਪੁਲਿਸ ਨੂੰ ਜਾ ਕੇ FIR ਲੌਂਚ ਕਰਾਈ ਵੀ ਆ ਮੇਰੇ ਬੱਚੇ ਨਾਲ ਇਹ ਮਿਲ ਕੇ ਕੁਛ ਕਰ ਰਹੀ ਹੈ। ਤੋ ਇਹ ਫਿਰ ਉਦੋਂ ਬਾਅਦ ਕੋਰਟ ਚ ਚਲੀ ਗਈ ਔਰਤ, ਤੇ ਕੋਰਟ ਕਹਿੰਦੀ ਇੱਥੇ ਤਾਂ ਮੈਂ ਸਮਝਦਾ ਕੋਰਟ ਦਾ ਬਹੁਤ ਸਖ਼ਤ ਹੋਣਾ ਚਾਹੀਦਾ ਸੀ। ਹੋਇਆ, ਜਸਟਿਸ ਸੁਮੀਤ ਗੋਇਲ ਨੇ ਇਸ ਨੂੰ ਸੁਣਿਆ ਤੇ ਕਿਹਾ ਕਿ ਏਦੋਂ ਵੱਡਾ ਕੋਈ ਵੀ ਜਿਹੜਾ ਹੈ ਅਪਰਾਧ ਨਹੀਂ ਹੋ ਸਕਦਾ ਜਿਹੜੇ ਮਾਂ ਨੇ ਕੀਤਾ, ਜਿਹਦਾ ਕੰਮ ਬੱਚੇ ਦੀ ਦੇਖਭਾਲ ਕਰਨਾ ਸੀ, ਉਹ ਇਹੋ ਜਿਹੇ ਕੰਮ ਚ ਪੈ ਗਈ। ਤੇ ਇਹਦੇ ਇਹ ਜਿਹੜਾ ਗੰਭੀਰ ਦੋਸ਼ਾਂ ਦੀ ਜਿਹੜੀ ਦੋਸ਼ੀ ਮਾਂ ਹੈ ਉਹਨੂੰ ਜਮਾਨਤ ਨਹੀਂ ਦਿੱਤੀ ਜਾ ਸਕਦੀ, ਇਹ ਉਹਨਾਂ ਨੇ ਉਹਨੂੰ ਜਮਾਨਤ ਨਹੀਂ ਦਿੱਤੀ। ਬਿਲਕੁਲ ਸਹੀ ਕੀ ਮੇਰਾ ਖਿਆਲ ਹੈ ਕੀਤਾ ਕਿ ਇਹੋ ਜਿਹੀ ਖਬਰ ਤਾਂ ਵੈਸੇ ਹੀ ਸ਼ਰਮਸਾਰ ਕਰਦੀ ਹੈ। ਤੇ ਵੈਸੇ ਕੱਲ ਸ਼ਰਮਸਾਰ ਇੱਕ SDO, ਇੱਕ ਐਕਸੀਅਨ ਤੇ ਇੱਕ JEE ਹੋਏ, ਇਹ ਕਿੱਥੇ ਹੋਏ, ਇਹ ਵੀ ਦੇਖਣ ਵਾਲੀ ਗੱਲ ਹੈ। ਇਹ ਹਰਿਆਣੇ ਦੀ ਖਬਰ ਹੈ, ਤੇ ਹਰਿਆਣੇ ਦੀ ਖਬਰ ਇਹ ਹੈ ਇੱਕ ਬਰਵਾਲਾ ਦਾ ਹੰਸੂ ਰੋਡ ਹੈ, ਉੱਥੇ ਮੰਤਰੀ ਜਿਹੜੇ ਰਣਵੀਰ ਗੰਗਵਾ ਉਹ ਸੜਕ ਦੇਖ ਰਹੇ ਸੀ, ਉਹਨਾਂ ਨੇ ਕਿਤੇ ਪੈਰ ਮਾਰ ਕੇ ਦੇਖਿਆ ਗੰਗਵਾ ਸਾਹਿਬ ਨੇ, PWD ਦੇ ਮੰਤਰੀ ਨੇ, ਤੇ ਉੱਥੇ ਤਾਂ ਪਾਏ ਕੁਛ ਨਹੀਂ ਸੀ। ਜਦੋਂ ਉਹ ਰੋੜੀ ਜੀ ਬਾਹਰ ਆਈ, ਉਹ ਕਹਿੰਦੇ ਆਹ ਕੀ ਬਣਾਇਆ ਬਈ ਤੁਸੀਂ, ਤੇ ਇਹ 5.5 ਕਿਲੋਮੀਟਰ ਜਿਹੜੀ ਲੰਬੀ ਸੜਕ ਸੀ, ਤੇ ਇੱਥੇ ਉਹਨਾਂ ਨੇ ਜਾਂਦੇ ਜਾਂਦੇ ਗੱਡੀ ਰੁਕਵਾ ਲਈ, ਤੇ ਕਹਿੰਦੇ ਵੀ ਇਹਦੀ ਕੁਆਲਿਟੀ ਠੀਕ ਨਹੀਂ। ਚਲੋ ਕਹਿੰਦੇ ਉੱਥੇ ਜੋ ਉਹਨਾਂ ਨੇ ਕਿਹਾ ਕਿ ਐਸੀ ਸਾਹਿਬ ਜੇ ਸੜਕ ਬਹੁਤ ਘਟੀਆ ਬਣਾਈ ਹੈ, ਇਸ ਵਿੱਚ ਸਮੱਗਰੀ ਨਹੀਂ ਡਾਲੀ ਗਈ, ਇਸ ਕੀ ਕੁਆਲਿਟੀ ਕੀ ਜਾਂਚ ਕਰਵਾਈ ਜਾਏ, ਯਹਾਂ ਲੈਬ ਹੈ ਨਾ, ਜਾਂਚ ਸਾਹਮਣੇ ਵੀ ਦਿਖ ਰਹੀ ਹੈ। ਵੈਸੇ ਸਿੱਧੇ ਤੌਰ ਪਰ JEE, ਐਕਸੀਅਨ ਔਰ SDO ਜ਼ਿੰਮੇਵਾਰ ਹੈ, ਤਿੰਨੋਂ ਕੋ ਸਸਪੈਂਡ ਕੀਆ ਜਾਤਾ ਹੈ, ਤਿੰਨਾਂ ਨੂੰ ਸਸਪੈਂਡ ਕਰਤਾ। ਤੇ ਐਕਸੀਅਨ ਹੱਥ ਜੋੜੀ ਖੜਾ, ਮੈਂ ਦੇਖ ਰਿਹਾ ਫੋਟੋ, ਐਕਸੀਅਨ ਕਹਿੰਦਾ ਜੀ ਸਾਡੀ ਜ਼ਿੰਦਗੀ ਖਰਾਬ ਹੋਜੂ, ਉਹ ਕਹਿੰਦਾ ਤੁਸੀਂ ਜਿਹੜਾ ਜ਼ਿੰਦਗੀ ਤੁਹਾਡੀ ਬਰਬਾਦ ਹੋਣੀ ਹੈ, ਤੁਸੀਂ ਜਿਹੜੇ ਆਹ ਬਰਬਾਦ ਕਰਦੇ ਹੋ ਲੋਕਾਂ ਦਾ ਪੈਸਾ। ਵੈਸੇ ਸੱਚੀ ਗੱਲ ਹੈ, ਇਹ ਕੁਛ ਦਿਨ ਪਹਿਲਾਂ ਨਾ ਇਹ ਗੱਲ ਕਹੀ ਵੀ ਸੀ ਉਹਨੇ, ਕਿ ਜਿਹੜਾ ਬੰਦਾ ਰਣਵੀਰ ਗੰਗ ਨਾਲ ਕਿਹਾ, ਅੱਜ ਕੱਲ ਇਹ ਜਿਹੜੇ SC, SDO, JEE ਇਹਨਾਂ ਨੂੰ ਤਾਂ ਕਮਿਸ਼ਨ ਜਿਹੜਾ ਜਾਂਦਾ ਨਾ, ਇਹ ਸਮਝਦੇ ਨੇ
ਕਿ ਇਹ ਤਾਂ ਸਾਡਾ ਹੱਕ ਹੈ, ਇਹ ਤਾਂ ਮਿਲਣਾ ਹੀ ਮਿਲਣਾ ਸਾਨੂੰ, ਇਹਦੇ ਚ ਕੋਈ ਉਹ ਨਹੀਂ ਹੈ। ਲੇਕਿਨ ਗੰਗਵਾ ਸਾਹਿਬ ਨੇ ਘੱਟੋ ਘੱਟ ਇੱਕ ਇਸ਼ਾਰਾ, ਹਾਲਾਂਕਿ ਚੱਲਦਾ ਹੀ ਕੁਛ ਰਹੂਗਾ, ਚੱਲ ਵੀ ਰਿਹਾ, ਪਰ ਘੱਟੋ ਘੱਟ ਕੁਆਲਿਟੀ ਤਾਂ ਪਾਓ, ਕਮਿਸ਼ਨ ਲਈ ਚੱਲੋ, ਥੋੜਾ ਬਹੁਤ ਲੋਕਾਂ ਨੂੰ ਵੀ ਕੁਛ ਹੋਵੇ, ਕਿਉਂਕਿ ਕਮਿਸ਼ਨ ਉਹਨਾਂ ਚਿਰ ਨਹੀਂ ਬੰਦ ਹੁੰਦਾ ਜਿੰਨਾ ਚਿਰ ਲੋਕ ਸਮਾਜਿਕ ਤੌਰ ਤੇ ਇਹਨਾਂ ਦੀ ਇੱਜ਼ਤ ਕਰਨ ਨੂੰ ਨਹੀਂ ਹਟਦੇ। ਪਰ ਅਸੀਂ ਕੀ ਕਰਦੇ ਹਾਂ, ਅਸੀਂ ਤਾਂ ਇਸ ਕਰਕੇ ਉਹਨਾਂ ਦੇ ਕੁੜੀਆਂ ਵੀ ਵਿਆਹੁਣੇ ਆ, ਵੀ ਇਹ ਜੇਈ ਲੱਗਿਆ ਯਾਰ, ਉੱਪਰਲੀ ਇਨਕਮ ਹੈ, ਕੱਲ ਨੂੰ ਐਸਟੀ ਬਣੂ, ਐਕਸੀਅਨ ਬਣੂ, ਬੜਾ ਪੈਸਾ ਆਇਆ ਕਰੂ, ਆਇਆ ਕਿੱਥੋਂ ਕਰੂਗਾ, ਤਾਂ ਕਰਪਸ਼ਨ ਦਾ ਹੀ ਹੈ ਨਾ। ਸੋ ਖੈਰ, ਆ ਦੋ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਖਬਰ ਦੱਸੀ ਸੀ, ਦੋਨੇ ਹਾਕੀ ਖਿਡਾਰੀ ਆਕਾਸ਼ਦੀਪ ਤੇ ਹਰਿਆਣੇ ਦੀ ਮੋਨਿਕਾ, ਇਹਨਾਂ ਦਾ ਕੱਲ ਵਿਆਹ ਹੋ ਗਿਆ ਲਾਂਡਰਾਂ ਦੇ ਨੇੜੇ, ਜਿਹੜਾ ਗੁਰਦੁਆਰਾ ਸ਼ਹੀਦਾਂ ਦੇ ਵਿੱਚ ਆਨੰਦ ਕਾਰਜ ਹੋਏ। ਖੈਰ, ਇਹ ਚੰਗੀ ਗੱਲ ਹੋਈ ਹੈ। ਕੈਨੇਡਾ ਦੇ ਵਿੱਚ ਹੁਣ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੇ ਨੇੜੇ ਜਿਹੜੇ ਹੈ, ਉੱਥੇ ਨਹੀਂ ਤੁਸੀਂ ਪ੍ਰਦਰਸ਼ਨ ਕਰ ਸਕੋਗੇ। ਬਰੈਂਪਟਨ ਤੇ ਮਿਸੀ ਸਾਗਾ, ਦੋਨਾਂ ਚ ਹੀ ਰੌਲਾ ਰੱਪਾ ਪਿਆ ਸੀ, ਦੋਨਾਂ ਦੇ ਜਿਹੜੇ ਨਗਰ ਨਿਗਮ ਨੇ ਉਹਨਾਂ ਨੇ ਇਹ ਪਾਸ ਕਰਤਾ। ਸੋ ਪਹਿਲੇ ਦਰਸ਼ਕੋ, ਕਾਂਗਰਸ ਤੇ ਫਿਰ ਕੇਜਰੀਵਾਲ ਸਾਹਿਬ ਨੇ ਕਰਤਾ ਸ਼ੁਰੂ ਕੰਮ, ਇਲੈਕਸ਼ਨ ਆ ਰਹੀ ਹੈ ਨਾ, ਉਹਨਾਂ ਨੇ 3 ਵਾਰ ਸੀਮਾਪੁਰੀ ਤੋਂ ਇੱਕ MLA ਰਿਹਾ ਤਿਗਾਨ, ਉਹਨੂੰ ਆਪਣੀ ਪਾਰਟੀ ਸ਼ਾਮਿਲ ਕਰ ਲਿਆ, ਝਾੜੂ ਫੜਾਤਾ ਉਹਨੂੰ, ਬਸ ਹੁਣ ਸ਼ੁਰੂ ਹੋ ਜੂ ਤੋੜ ਭੰਨ ਸਾਰੇ ਕਿਤੇ ਜਿਹੜਾ ਇਸ ਤਰ੍ਹਾਂ ਚੱਲਦਾ ਹੈ। ਸੋ ਖਬਰਾਂ ਦਾ ਸਿਲਸਿਲਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਮਿਲਦੇ ਹਾਂ ਕੱਲ ਸਵੇਰੇ 8:40 ਖਬਰ ਤੇ ਨਜ਼ਰ, ਹਰਜਿੰਦਰ ਵਾਲੀ ਸ਼ੋਅ ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।